अंगद गुरु अमरदास पदबंद रामदास अर्जुन गुरु बार श्री हर गोविंद हरि राय हर कृष्ण गोर तेग बहादुर चंद दशम सतनाम श्री वाहे गुरु साहेब जी श्री सत गुर नंदन तहा बस्तियो सम विशाल करियो बतावन को जब मरी परी एक काल श्री सत गुर नंदन तहा बस्तियो समो विशाल करियो बितावन को जब मरी परी एक काल वाहेगुरु जी का खालसा वाहेगुरु जी की फतेह। परम सम्मान योग चवर सदर तख्त दे मालक प्रगट गुरां की देह प्रताख हार धन धन सतगुरु श्री गुरु ग्रंथ साहिब महाराज जी दे परम पवित्र सत संगत हजूरी दे अंदर जुड़ मिल बैठे हाजरियां भर रहे गुरु का खास रूप गुरु प्यारी खालसा साध संगत जी धन धन श्री गुरु तेग बहादुर साहिब महाराज ने अपने सारिआं ते ही तरस कीता है जो गुरु तेग बहादुर साहिब महाराज के पवित्र अस्थान तप अस्थान गुरद्वारा श्री भोरा साहिब जी की यात्रा करके महाराज के अस्थानों के दर्शन दारे करके गुर अस्थाना ते सेवावां द्वारा कथा कीर्तन दे विच संगत दे बैठ के हाजरियां भरन दा जीवन सफल बनाउण दा सुभाग समां प्राप्त हो रहा है। सतगुरु की कृपा दा सदका कोई गुरसिख प्यारा दर्शन करन वास्ते आ रहा है महाराज दे पवित्र भोरा साहिब दे कोई दर्शन करके जा रहा है आप कथा सरवण करन हिद महाराज दे हजूर बराजे हो चल रहे लड़ीवार इतिहास दे कथा दे प्रसंग पिछले समय दौरान इथों तिकर सरवण कीते ने भी एक दिन बाबा राम राय जी सभा दे विच आए दे राम राय जी दे आउण ते जिहड़े कट्टर शराबवादी सन उन्होंने कुछ ना कुछ ऐसी गल तोरी जिदे गुरु नानक देव साहब जी की निंदा की तुहाडे गुरु नानक देव साहब जी ने लोगों को कुराहे पाया फिरदे रहे फकीर बन के साडा इस्लाम धर्म मुहम्मद साहिब ने इहदे विच चलण वालियां नूं खुदा दे नाल मिलण दा उपदेश दिता है। वेखो तुहाडे आंगी हिंदू लोग उन्हां दी भी कोई क्रिया चंगी नहीं है बुत पूजदे हन इस करके
कल्याण केवल इस्लाम दे विच आउण करके होगी। गुरु नानक देव साहिब सच्चे पातशाह दे बाबत निंदा दे वचन कहे भी जिहड़े तुहाडे वड्डे गुरु नानक देव साहिब होए ने राम राय जी उहदे बस एवें फिरदे तुरदे रहे आ। ते फिर उहनां ने राग गाए ने, रागां दा विषय विकार पैदा हुंदे ने। इहदी निंदा दी गल सुण के राम राय जी ने कहा ओ ਵੱਡਿਆ ਵਿਦਵਾਨਾਂ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਵੱਡੇ ਵੱਡੇ ਪੰਡਿਤ ਵਿਦਵਾਨ ਚਰਚਾ ਕਰਕੇ ਹਰਾਏ ਨੇ। ਸ਼ਕਤੀਆਂ ਵਾਲੇ ਗੁਰੂ ਨਾਨਕ ਸਾਹਿਬ ਅੱਗੇ ਝੁਕੇ, ਮੱਕਾ ਤੀਕਰ ਮਹਾਰਾਜ ਨੇ ਕਾਬਾ ਫੇਰਤਾ, ਮੱਕੇ ਸ਼ਹਿਰ 'ਚ ਜਾ ਕੇ ਮੁਹੰਮਦ ਸਾਹਿਬ ਦੀ ਕਬਰ ਨੇ ਮਦੀਨੇ ਦੇ ਵਿੱਚ ਨਮਸਕਾਰ ਕੀਤੀ। ਹੋਰ ਕਿਹੜੀ ਕਿਹੜੀ ਗੱਲ ਦੱਸਾਂ, ਬਸ ਤੈਨੂੰ ਤਾਂ ਨਹੀਂ ਚੰਗਾ ਲੱਗਦਾ ਗੁਰੂ ਨਾਨਕ ਸਾਹਿਬ ਦਾ ਜਸ, ਕਿਉਂਕਿ ਤੇਰੀ ਬਿਰਤੀ ਉੱਲੂ ਵਾਲੀ ਹੈ। ਉੱਲੂ ਨੂੰ ਹਨੇਰਾ ਚੰਗਾ ਲੱਗਦਾ ਹੈ, ਸੂਰਜ ਚੜ੍ਹੇ ਤੋਂ ਬਾਕੀ ਸਾਰੇ ਖੁਸ਼ ਹੁੰਦੇ ਨੇ, ਇੱਕ ਉੱਲੂ ਖੁਸ਼ ਨਹੀਂ ਹੁੰਦਾ, ਚੋਰ ਖੁਸ਼ ਨਹੀਂ ਹੁੰਦਾ, ਚਮਗਿੱਦੜ ਖੁਸ਼ ਨਹੀਂ ਹੁੰਦੇ, ਕਿਉਂਕਿ ਹਨੇਰਾ ਭਾਲਦੇ ਨੇ। ਅਤੇ ਇਹੋ ਜਿਹਾ ਹੀ ਤੂੰ ਹੈ। ਜਦੋਂ ਇਸ ਤਰ੍ਹਾਂ ਗਿਆ ਸੜ ਬਲ ਗਿਆ, ਹੋਰ ਨਿੰਦਾ ਦੇ ਬੋਲ ਕਹੇ। ਰਾਮ ਰਾਏ ਜੀ ਕਹਿੰਦੇ ਜਿਸ ਜ਼ਬਾਨ ਨਾਲ ਇਹ ਗੁਰੂ ਨਾਨਕ ਦੇਵ ਸਾਹਿਬ ਵੀ ਤੁਹਾਡੀ ਇਹ ਨਿੰਦਾ ਕਰ ਰਿਹਾ, ਜੇ ਤੁਸੀਂ ਤਰਲੋਕੀ ਦੇ ਨਾਥ ਮਹਾਰਾਜ ਦੀ ਜ਼ਬਾਨ ਨੂੰ ਬੰਨ ਪੈ ਦੇ। ਬਚਨ ਕਹਿਣ ਦੀ ਦੇਰ ਸੀ ਰਾਮ ਰਾਏ ਜੀ ਦੇ ਕਹਿੰਦੇ ਹੀ ਉਸ ਨਿੰਦਕ ਦੀ ਜ਼ਬਾਨ ਰੁਕ ਗਈ। ਸਭ ਹੈਰਾਨ ਹੋ ਗਏ, ਮਰਨ ਤੀਕਰ ਗੂੰਗਾ ਹੀ ਰਿਹਾ, ਮੂੰਹ ਹਿਲਦਾ ਰਿਹਾ, ਬੁੱਲ ਹਿਲਦੇ ਰਹੇ, ਜ਼ਬਾਨ ਹਿਲਦੀ ਰਹੀ, ਪਰ ਉਰਲ ਉਰਲ ਜੀ ਹੋਈ ਆਵਾਜ਼ ਸੁਣੀ, ਕੋਈ ਸਾਫ ਸ਼ਬਦ ਨਹੀਂ ਸਾਰੀ ਉਮਰ ਸੁਣਿਆ। ਇੱਕ ਨੇ ਗੁਰੂ ਸਾਹਿਬ ਦੀ ਬਾਣੀ 'ਤੇ ਤਰਕ ਕੀਤਾ ਸੀ ਵੀ ਜੇ ਸੋ ਚੰਦਾ ਉਗਵਹਿ ਸੁਰਜ ਚੜ੍ਹੇ ਹਜ਼ਾਰ ਏਤੇ ਚਾਨਣ ਹੁੰਦੇ ਆ। ਗੁਰਬਿਨ ਘੋਰੇ ਅੰਧਾਰ ਵੀ ਤੁਹਾਡੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਸੂਰਜ ਦੇ ਨਾਲੋਂ ਵੀ ਗੁਰੂ ਦਾ ਪ੍ਰਤਾਪ ਜ਼ਿਆਦਾ ਹੈ। ਜੇ ਰਾਮ ਰਾਏ ਜੀ ਇੱਦਾਂ ਹੀ ਹੈ ਤਾਂ ਤੁਸੀਂ ਸਾਨੂੰ ਤਾਰੇ ਚੜ੍ਹਾ ਕੇ ਵਿਖਾਓ, ਸੂਰਜ ਦਾ ਪ੍ਰਕਾਸ਼ ਘੱਟ ਕਰਕੇ, ਤੁਸੀਂ ਵੀ ਤਾਂ ਗੁਰੂ ਦੀ ਬੰਸੀ ਹੋ, ਤੁਹਾਨੂੰ ਗੁਰੂ ਵਾਂਗ ਹੀ ਸੰਗਤਾਂ ਮਾਣ ਦਿੰਦੀਆਂ। ਰਾਮ ਰਾਏ ਜੀ ਨੇ ਸਮਝਾਇਆ ਵੀ ਅਰਥ ਤਾਂ ਇਹਦੇ ਹੋਰ ਨੇ, ਪਰ ਜੇ ਤੂੰ ਮੂਰਖਾ ਇੱਦਾਂ ਚਾਹੁੰਦਾ ਹੈ ਤਾਂ ਇਹ ਵੀ ਕਰਕੇ ਵਿਖਾ ਦਿੰਦੇ ਹਾਂ। ਅਤੇ ਗੁਰੂ ਨਾਨਕ ਸਾਹਿਬ ਦਾ ਨਾਮ ਲਿਆ ਵੀ ਪਾਤਸ਼ਾਹ ਕਰੋ ਕਿਰਪਾ, ਅਤੇ ਆਪ ਉੱਪਰ ਨੂੰ ਵੇਖਿਆ ਝਾਟੀ, ਸੂਰਜ ਦਾ ਪ੍ਰਤਾਪ ਜਿਹੜਾ ਸੀ ਉਹ ਛਿਪ ਗਿਆ, ਅਤੇ ਤਾਰੇ ਜਿਹੜੇ ਸਨ ਟਿਮਟਮਾਉਣ ਲੱਗ ਪਏ। ਸਾਰੀ ਸਭਾ ਨੇ ਵੇਖਿਆ, ਨਗਰ ਦੇ ਲੋਕਾਂ ਨੇ ਵੇਖਿਆ ਵੀ ਹਨੇਰਾ ਤਾਂ ਜ਼ਰੂਰ ਦਿਨ ਦੇ ਸਮੇਂ ਹੋ ਜਾਂਦਾ, ਕਈ ਵਾਰਾਂ ਬਹੁਤੇ ਗਾੜੇ ਬੱਦਲ ਹੋਣ, ਪਰ ਤਾਰੇ ਨਹੀਂ ਸੀ ਕਦੀ ਦਿਖੇ। ਅਤੇ ਕਿਉਂਕਿ ਤਾਰਿਆਂ ਨੂੰ ਵੇਖਣ ਵਾਸਤੇ ਸੂਰਜ ਦਾ ਪ੍ਰਕਾਸ਼ ਮੱਧਮ ਹੀ ਕਰਨਾ ਪੈਣਾ ਸੀ, ਉਹ ਬਾਬਾ ਰਾਮ ਰਾਏ ਜੀ ਨੇ ਕਰਕੇ ਵਿਖਾਇਆ ਹੈ। ਇਸ ਤਰ੍ਹਾਂ ਦੀਆਂ ਖੇਡਾਂ ਖੇਡੀਆਂ ਨੇ, ਨਿੰਦਕ ਦੀ ਜ਼ਬਾਨ ਬੰਦ ਕਰਤੀ, ਦਿਨੇ ਤਾਰੇ ਵਿਖਾਏ, ਫਿਰ ਇੱਕ ਖੇਡ ਜੀ ਚੌਪੜ ਦੀ, ਉਹ ਔਰੰਗਜ਼ੇਬ ਰਾਮ ਰਾਏ ਜੀ ਦੇ ਨਾਲ ਖੇਡਿਆ ਅਤੇ ਚਾਰ ਵਾਰੀਆਂ ਲਾਈਆਂ, ਚੌਵੇਂ ਵਾਰੀ ਹਾਰ ਹੂਰ ਗਿਆ। ਬੜਾ ਪਛਤਾਇਆ ਵੀ ਮੇਰਾ ਬੜਾ ਮਾਣ ਸਨਮਾਨ ਬਣਿਆ ਸੀ, ਮੈਂ ਹਰ ਇੱਕ ਨੂੰ ਹਰਾ ਦਿੰਦਾ ਸਾਂ, ਅੱਜ ਤਾਂ ਡੰਡ ਜੀ ਲੱਥ ਗਈ। ਰਾਮ ਰਾਏ ਜੀ ਨੇ ਚਾਰ ਵਾਰਾਂ ਹਰਾਤਾ ਹੈ, 12,000 ਸੋਨੇ ਦੀਆਂ ਮੋਹਰਾਂ ਨਾਲੇ ਵਿੱਚ ਹਾਰਿਆ। ਅਤੇ ਬਾਦਸ਼ਾਹ ਦੁਖੀ ਹੋਇਆ, ਰਾਮ ਰਾਏ ਜੀ ਦਾ ਪ੍ਰਤਾਪ ਸਾਰਿਆਂ ਦੇ ਉੱਪਰ ਹੋਰ ਵੱਧ ਗਿਆ ਹੈ। ਇਹ ਕਥਾ ਆਪਾਂ ਪ੍ਰਸੰਗ ਆਪਾਂ ਇੱਥੋਂ ਤੀਕਰ ਸੁਣੇ ਨੇ। ਜਿਵੇਂ ਇਸ ਤੋਂ ਅੱਗੇ ਪ੍ਰਸੰਗ ਮਹਾਰਾਜ ਸਾਹਿਬ ਜੀ ਦੇ ਸਪੁੱਤਰ ਬਾਬਾ ਰਾਮ ਰਾਏ ਜੀ ਦੇ ਜੀਵਨ ਦੇ ਆ ਰਹੇ ਹਨ। ਸਰਵਣ ਕਰਨ ਹਿੱਤ ਰਸਨਾ ਪਵਿੱਤਰ ਕਰੀਏ, ਗੁਰੂ ਸਾਹਿਬ ਜੀ ਦੇ ਚਰਨ ਕਮਲਾਂ 'ਚ ਸੀਸ ਝੁਕਾਓ, ਸਾਰੀ ਹੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸ੍ਰੀ ਸਤਿਗੁਰ ਨੰਦਨ ਤਹਾਂ ਧੰਨ ਧੰਨ। ਸ੍ਰੀ ਗੁਰੂ ਹਰਿ ਸਾਹਿਬ ਜੀ ਦੇ ਸਪੁੱਤਰ ਬਾਬਾ ਰਾਮ ਰਾਏ ਜੀ ਜਦੋਂ ਦੇ ਦਿੱਲੀ ਸ਼ਹਿਰ ਦੇ ਵਿੱਚ ਆਏ ਹਨ, ਵਸਦਿਓ ਸਮਾਂ ਵਿਸਾਲ, ਦਿੱਲੀ ਦੇ ਵਿੱਚ ਵਸਦਿਆਂ ਹੋਇਆਂ ਕੌਤਕ ਕਰਕੇ ਅਨੇਕਾਂ ਹੀ ਵਿਖਾਉਂਦਿਆਂ ਹੋਇਆਂ
काफी समा बतीत हो गया, भाव के बहुत समय दे दिल्ली विच आए हुए ने। करियो बेता मन को जब भी जो काफी समा राम राय जी ने दिल्ली दे विच बतीत किया, इथे रह करके ही गुरु घर का प्रताप प्रकाश वधा रहे हन। मरी परी एक काल ते जदों राम राय जी इथे आए सन, उस समय दे विच ही कहिंदे मरी दी बीमारी पै गई दिल्ली दे विच, जिवें गुरु हरकृष्ण साहिब महाराज दे समय भी पई सी। राम राय जी दे हुंदिआं मरी दी बीमारी पै गई। मरी एक हैजे दी बीमारी है, एवें दस्त जे लगदे हन, उछाला जिहा आउंदा, दो चार ते बंदा चढ़ाई कर जांदा। इस तरह की बीमारी दिल्ली शहर दे विच फैल गई। भयो त्रास जब दिल्ली पुरम, जदों इस बीमारी करके दिल्ली शहर विच लोग डर गए, बहुत सारे त्रास दे सहत हो गए। रुदत अमुदत सोक घर घर में, सारे ही रोन लग पे। अमुदत हुंदा भी खुशी तो उल्ट गमी दा माहौल बन गया। शोक घर घर में, हर एक घर घर दे विच शोक लहर फैल गई बीमारी करके। हाहाकार मृत्यु के त्रास, बहुते लोग हैजे करके मरी जा रहे हन। घर घर वैण कीरने पै रहे ने, ये वेख के हाहाकार मची है। बहुत सब सारे लोग डर गए ने। डर ही हुंदा ना भी उन्हूं इदा हो गया, वह भी गया, वह भी गया, डर ही है। हुण भी बीमारी फैली है ते डरदे ही है ना बहुते लोग। इस तरह दिल्ली दे विच हैजे की बीमारी फैलन करके बहुत लोग मरिया नूं वेख वेख के डरी जांदे आ वी किते मैनूं वी इह बीमारी ना हो जावे। मरहि तुरत उपचार न आसा, क्योंकि मर भी छेती जांदे ने ते कोई उपचार भी नहीं, कोई दवाई नहीं बनी, कोई हकीमां दा वैद्यां दा जतन नहीं चल रहा। मरहि तुरत उपचार ना आसा, कहिंदे वी ना कोई उपचार कोई जतन दी आस है भी कोई इहो जी दवाई होवे, कोई वैद सियाणा होवे जिहड़ा इस बीमारी का इलाज करे। फिर जिन्हों भी यह हैजा होंदा है वह बहुता समा जीवंदा नहीं रहिंदा, थोड़े समय जी मर जाता है। की गरीब ते की अमीर सारियां नूं इको जी विपता पै गई बीमारी दे कारण। पंडित मूडन परिपुकार, भावें कोई पंडित विद्वान है भावें कोई मूर्ख है, सारियां दे घरां च पुकारां पै रहियां ने। सब दुखी हो गए बीमारी करके रोंदे हन। घर घर रोदत है नर नारी, घर घर दे विच स्त्रियां दे पुरख अपने दे विछोड़े करके रोंदे। जिन्हां दा कोई हैजे दी बीमारी करके चढ़ाई कर गया, मृत्यु नूं प्राप्त हो गया, फिर ओहदे गम च रोंदे हन। केस उखारे मुरसा धारी, कई तां इन्ना विराग करदे वी सिर पुट्टी जांदे हन, बेहोश हो जांदे ने रोंदिआं रोंदिआं। दस्त बमन दो लग जाए, आए हैजे दी बीमारी जिहनूं हुंदी उहनूं दस्त मरोड जे लगदे हन, फिर बमन उपर छालां जी आउंदिआं ने ते ਇਹ ਜਦੋਂ ਦੋਵੇਂ ਇਕੱਠੀਆਂ ਹੀ ਲੱਗ ਜਾਂਦੀਆਂ ਨੇ। ਇੱਕ ਦੋਏ ਜਾਮ ਵਿਖੇ ਮ੍ਰਿਤ ਪਾਏ, ਇਹਦੇ ਬਸ ਇੱਕ ਦੋ ਪਹਿਰਾਂ ਦੇ ਵਿੱਚ ਹੀ ਪੁਰਾਣੀ ਚੜ੍ਹਾਈ ਕਰ ਜਾਂਦਾ, ਜਿਹਨੂੰ ਇਹ ਉੱਪਰ ਛਾਲਾਂ ਦੀਆਂ ਦਸਤ ਜੀਆਂ ਹੈਜੇ ਦੀ ਬਿਮਾਰੀ ਕਾਰਨ ਲੱਗ ਰਹੇ ਨੇ ਦਿੱਲੀ ਅੰਦਰ। ਇੱਕ ਦੋ ਪਹਿਰ ਭਾਵ ਕਿ ਤਿੰਨਾਂ ਘੰਟਿਆਂ ਜਾਂ ਛਿਆਂ ਘੰਟਿਆਂ ਜਿੰਨੇ ਕੁ ਸਮੇਂ 'ਚ ਹੀ ਸਭ ਚੜ੍ਹਾਈ ਕਰੀ ਜਾ ਰਹੇ ਹਨ। ਘਰ ਉਪਚਾਰ ਵੈਦ ਪਚਹਾਰੇ, ਜਿੰਨੇ ਵੀ ਚੰਗੇ ਚੰਗੇ ਵੈਦ ਹਕੀਮ ਸਨ ਉਹ ਆਪਣਾ ਉਪਚਾਰ ਕਰਕੇ, ਜਿੰਨੀ ਉਹਨਾਂ ਕੋਲ ਵਿੱਦਿਆ ਯਾਦ ਸੀ, ਜਿੰਨਾ ਉਹਨਾਂ ਜੜੀਆਂ ਬੂਟੀਆਂ ਦੀ ਪੜ੍ਹਾਈ ਪੜ੍ਹੀ ਸੀ, ਜੋ ਵੀ ਉਹ ਡਾਕਟਰੀ ਜਾਣਦੇ ਸਨ, ਸਭ ਕਰ ਕਰਕੇ ਹਾਰ ਕੇ ਥੱਕ ਗਏ। ਨਹਿ ਬਸ ਚੱਲੇ ਸੋ ਕੌਣ ਵਿਚਾਰੇ, ਪਰ ਕਹਿੰਦੇ ਕੋਈ ਵਸ ਨਹੀਂ ਚੱਲਦਾ, ਕੌਣ ਵਿਚਾਰ ਕਰਕੇ ਦੱਸੇ ਵੀ ਗੱਲ ਬਣੀ ਕੀ ਹੈ। ਸਾਹੋ ਸਭਾ ਮਹਿ ਨਿਤ ਨਿਤ ਪ੍ਰਤ ਬਾਤੀ, ਔਰੰਗਜ਼ੇਬ ਜੋ ਹੈ ਉਹ ਦੇਸ਼ ਦਾ ਰਾਜਾ ਏ, ਬਾਦਸ਼ਾਹ ਹੋਣ ਕਰਕੇ ਲੋਕਾਂ ਦੇ ਮਰਨ ਦੀ ਗੱਲ, ਬਿਮਾਰੀ ਫੈਲਣ ਦੀ ਗੱਲ ਇਹਦੀ ਸਭਾ ਵਿੱਚ ਰੋਜ਼ ਹੀ ਚੱਲਦੀ। ਨਿਤ ਰਿਪੋਰਟ ਆਉਂਦੀ ਹੈ, ਬਾਦਸ਼ਾਹ ਜੀ ਅੱਜ ਇੰਨੇ ਮਰ ਗਏ, ਅੱਜ ਇੰਨੇ ਮਰ ਗਏ। ਕਰਹਿ ਸਭਾ ਮਹਿ ਮ੍ਰਿਤ ਜਿਸ ਭਾਂਤੀ, ਜਿਸ ਤਰ੍ਹਾਂ ਕੋਈ ਮਰਿਆ ਜੀ ਉਹ ਤਾਂ ਬਸ ਉੱਪਰ ਛਾਲ ਜੀ ਆਈ, ਫੇਰ ਨਹੀਂ ਬੋਲਿਆ।
वो फलाने नूं ते इन्ने क चिर दे विच ही बस सुवास मुक गए। सारी रिपोर्ट सारी डिटेल विस्तार दे नाल औरंगजेब नूं दसदे हन। आज पुरी महे ते मरे, कहिंदे औरंगजेब जदों पुछदा ना वी अज किन्ने मरे ओह दसो, तां कहिंदे जी अज तां दिल्ली शहर दे विच इन्ने लोग मर गए हन हैजे करके। लहर थान समसासन परे, वेखो जी जिन्ने भी शमशान घाट ने ओह सारे ही मुरदियां दे नाल ही भरे होए हन। दबहे सैकड़े जा रहे, जे कोई मुसलमान चढ़ाई करदा है सैकड़े ही उन्हां नूं दबी जा रहे ने, जे कोई होर धर्म नाल संबंधित किसी का संस्कार कर रहे ने अग दे नाल, किसी का अंतम संस्कार हो रहा मिट्टी च दब के, इवें किसी नूं दबदे ने किसी नूं साड़दे ने, पर मर बहुत ही सारे लोग रहे हन। आवत जाते रुदत पुकारे हे, फिर बादशाह जी असीं वेखिया है कोई आ रहा है रोंदा ਸਸਕਾਰ ਕਰਕੇ, ਕੋਈ ਸਸਕਾਰ ਕਰਨ ਦੇ ਲਈ ਰੋਂਦਾ ਹੋਇਆ ਜਾ ਰਿਹਾ ਏ। ਕਹੋ ਵੈਦ ਫਿਰ ਤੇ ਉਤਲਾਵਤ, ਕਿਤੇ ਕਾਲੀ ਨਾ ਇਧਰ ਉਧਰ ਜਿਹੜੇ ਵੈਦ ਹਕੀਮ ਨੇ ਭੱਜੇ ਹੀ ਫਿਰਦੇ ਨੇ, ਯਤਨ ਆਪਣਾ ਪੂਰਾ ਕਰਦੇ ਨੇ ਵੀ ਅਸੀਂ ਬਚਾ ਲਈਏ ਇਹਨਾਂ ਦੇ ਤਾਏ। ਕਈ ਜਿਨ੍ਹਾਂ ਦਾ ਕੋਈ ਬਿਮਾਰ ਹੋ ਰਿਹਾ ਉਹ ਦੌੜ ਦੌੜ ਕੇ ਵੈਦ ਹਕੀਮਾਂ ਕੋਲੋਂ ਔਸ਼ਧੀ ਦਵਾਈ ਲੈ ਕੇ ਆਉਂਦੇ ਨੇ ਵੀ ਜਿਵੇਂ ਕਿਵੇਂ ਸਾਡਾ ਆਪਣਾ ਕੋਈ ਬਚ ਜਾਵੇ। ਆਹੋ ਨਿਕਟ ਕੇ ਤੱਕ ਮਰੇ, ਫਿਰ ਔਰੰਗਜ਼ੇਬ ਨੂੰ ਇਹ ਵੀ ਖਬਰ ਮਿਲੀ ਵੀ ਜਿਹੜੇ ਆਪਣੇ ਇੱਥੇ ਫੌਜ ਦੇ ਨਾਲ ਸਰਕਾਰ ਦੇ ਨਾਲ ਸੰਬੰਧਿਤ ਬੰਦੇ ਨੇ ਉਹ ਵੀ ਬਾਦਸ਼ਾਹ ਜੀ ਕਾਫੀ ਮਰ ਗਏ ਹਨ। ਜੀਵਤ ਮਹਾ ਤਰਾਸ ਕਹੁ ਕਰੇ, ਤੇ ਜਿਹੜੇ ਜਿਉਂਦੇ ਨੇ ਉਹ ਵੀ ਡਰੇ ਹੋਏ ਨੇ ਵੀ ਜੇ ਇਹ ਮਰ ਗਿਆ ਤੇ ਕਦੇ ਮੈਨੂੰ ਵੀ ਬਿਮਾਰੀ ਨਾ ਹੋ ਜਾਵੇ, ਅਤੇ ਹੈਜੇ ਦੀ ਬਿਮਾਰੀ ਕਰਕੇ ਜਿਹੜੇ ਮਰੇ ਹਨ ਉਹਨਾਂ ਦੀ ਗਿਣਤੀ ਤਾਂ ਬਹੁਤ ਹੈਗੀ ਹੋਈ ਹੈ, ਪਰ ਜਿਹੜੇ ਜਿਉਂਦੇ ਹਨ ਕਵੀ ਜੀ ਕਹਿੰਦੇ ਉਹ ਵੀ ਬਸ ਡਰੇ ਡਰੇ ਹੀ ਫਿਰਦੇ ਹਨ ਵੀ ਕਿਤੇ ਸਾਨੂੰ ਨਾ ਬਿਮਾਰੀ ਲੱਗ ਜਾਵੇ। ਇੱਕ ਵਾਰ ਕਿਆ ਕਿਆਮਤ ਆਈ, ਕਹਿੰਦੇ ਵੀ ਇਹ ਵੇਖੋ ਬਾਦਸ਼ਾਹ ਜੀ ਇੱਕੇ ਵਾਰ ਹੀ ਪਤਾ ਨਹੀਂ ਇਹ ਕੀ ਕਿਆਮਤ ਆ ਗਈ ਹੈ, ਕਿਉਂਕਿ ਮੁਸਲਮਾਨਾਂ ਦੇ ਵਿੱਚ ਕਿਆਮਤ ਦਾ ਦਿਨ ਕਹਿੰਦੇ ਜਿੱਦਣ ਸਾਰੇ ਹੀ ਮੁਰਦੇ ਜਿਹੜੇ ਹਨ ਉਹ ਕਬਰਾਂ 'ਚੋਂ ਕੱਢ ਲਏ ਜਾਣਗੇ, ਚੰਗਿਆਂ ਨੂੰ ਬਹਿਸ਼ਤਾਂ 'ਚ ਅਤੇ ਮਾੜਿਆਂ ਨੂੰ ਦੋਜਕਾਂ 'ਚ ਸੁੱਟਿਆ ਜਾਊਗਾ, ਉਹ ਕਿਆਮਤ ਦਾ ਦਿਨ ਕਹਿੰਦੇ ਨੇ। ਅਤੇ ਉਹਦਾ ਫਿਰ ਸ਼ਬਦ ਵਰਤ ਲੈਂਦੇ ਜਦੋਂ ਕੋਈ ਬਿਪਤਾ ਜੀ ਪਵੇ, ਕਹਿੰਦੇ ਵੇਖੋ ਜੀ ਔਰੰਗਜ਼ੇਬ ਜੀ ਇੱਕ ਵਾਰੀ ਕੀ ਕਿਆਮਤ ਹੀ ਆ ਗਈ ਹੈ ਨਾ, ਕਿੰਨੀ ਵੱਡੀ ਮੁਸੀਬਤ ਹੀ ਆ ਗਈ ਹੈ, ਇੱਕ ਵਾਰੀ ਬਿਮਾਰੀ ਕਰਕੇ ਲੋਕ ਮਰ ਰਹੇ ਨੇ। ਮਰੇ ਹਜ਼ਾਰੋਂ ਨਹਿ ਬਿਲ ਮਾਈ, ਤੇ ਮਰੇ ਹਜ਼ਾਰੋਂ ਹਜ਼ਾਰਾਂ ਹੀ ਲੋਕ ਮਰ ਰਹੇ ਨੇ, ਮਰਦਿਆਂ ਨੂੰ ਬਿਲਮ ਨਹੀਂ ਲੱਗਦੀ, ਦੇਰ ਨਹੀਂ ਲੱਗਦੀ। ਔਖਦ ਦਈ ਲਗੇ ਨਹਿ ਕਾਹੋ, ਤੇ ਕੋਈ ਵੀ ਦਵਾਈ ਦਿੱਤੀ ਹੋਈ ਵੀ ਅਸਰ ਨਹੀਂ ਕਰਦੀ। ਇਹਦੇ ਵਿੱਚੋਂ ਆਪਾਂ ਪ੍ਰਸੰਗ 'ਚ ਇਕੱਲਾ ਹੈਜੇ ਦਾ ਨਾਂ ਨਾ ਲਈਏ ਅਤੇ ਬਾਕੀ ਦਾ ਸਾਰਾ ਹੁਣ ਦੇ ਉੱਤੇ ਢੁੱਕ ਰਿਹਾ ਪ੍ਰਸੰਗ। ਕੋਈ ਕਹਿ ਸਕਦਾ ਸੀ ਨਾ ਵੀ ਕਈ ਲੋਕ ਤਰਕ ਕਰ ਦਿੰਦੇ ਆ ਇੱਦਾਂ ਕਿੱਦਾਂ ਹੋ ਗਿਆ, ਡਾਕਟਰ ਵੈਦ ਹਕੀਮ ਚੰਗਾ ਹੋਵੇ ਸਭ ਕੁਝ ਹੋ ਜਾਂਦਾ, ਆ ਹੁਣ ਵੇਖਿਆ ਹੀ ਹੈ ਸਾਰੇ ਚੰਗੇ ਹੀ ਹੈ, ਮਾੜਾ ਕੌਣ ਹੈ, ਕਿੱਡੇ ਕਿੱਡੇ ਵੱਡੇ ਦੁਨੀਆਂ ਦੇ ਡਾਕਟਰ ਹਨ, ਕੋਈ ਇਲਾਜ ਕੋਈ ਉਪਚਾਰ ਨਹੀਂ ਲੱਭਾ, ਹਾਲਾਂ ਤੀਕਰ 7 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ 8 ਤੋਂ ਬਿਮਾਰੀ ਆਈ ਨੂੰ ਦੁਨੀਆਂ 'ਚ। ਅਤੇ ਇਹ ਤਾਂ ਹੁਣ ਕਿੰਨੀ ਕਹਿੰਦੇ ਵੀ ਟੈਕਨੋਲੋਜੀ ਹੈ, ਕਿੰਨੀਆਂ ਤਕਨੀਕਾਂ ਨੇ, ਕਿੰਨੀ ਸਹਾਇਤਾ ਹੈ ਵੀ ਝੱਟ ਹੀ ਇੱਕ ਥਾਂ ਤੋਂ ਦੂਜੇ ਥਾਂ ਜਾ ਸਕਦੇ ਹਾਂ, ਉਹਨਾਂ ਸਮਿਆਂ 'ਤੇ ਇਹ ਸਹਾਇਤਾ ਵੀ ਨਹੀਂ ਸੀ। ਇਸ ਕਰਕੇ ਕਹਿਣ ਤੋਂ ਭਾਵ ਕਿ ਜਦੋਂ ਇਹੋ ਜਿਹੀਆਂ ਕੋਈ ਬਿਮਾਰੀਆਂ ਆਉਂਦੀਆਂ ਪਹਿਲਾਂ ਵੀ ਆਉਂਦੀਆਂ ਰਹੀਆਂ, ਉਦੋਂ ਹੀ ਫਿਰ ਕਿਸੇ ਦਾ ਵੱਸ ਚੱਲਦਾ, ਜਦੋਂ ਪਰਮੇਸ਼ੁਰ ਕੋਈ ਆਪਣੇ ਵੱਲੋਂ ਕੋਈ ਇਹੋ ਜਿਹਾ ਖੇਡ ਖੇਡਦਾ ਹੈ, ਇਹਨੂੰ ਵੀ ਪਰਲੋ ਕਹਿ ਸਕਦੇ, ਨਿੱਕੀਆਂ ਛੋਟੀਆਂ ਛੋਟੀਆਂ ਪਰਲੋ ਆਉਂਦੀਆਂ ਰਹਿੰਦੀਆਂ, ਮਹਾਂਪਰਲੇ ਜਦੋਂ ਆਉਂਦੀ ਉਦੋਂ ਤਾਂ ਇੱਕੇ ਰਾਂ ਸਭ ਕੁਝ ਖਤਮ ਹੀ ਹੋ ਜਾਂਦਾ ਨਾ, ਜਦੋਂ ਛੋਟੀ ਪਰਲੋ ਆਉਂਦੀ ਹੈ ਉਦੋਂ ਕਦੇ ਬਹੁਤਾ ਕਿਸੇ ਨਗਰ ਦਾ ਨੁਕਸਾਨ ਹੋ ਗਿਆ ਕਿਸੇ ਦੇਸ਼ ਦਾ। ਵੈਦ ਹਕੀਮ ਭੱਜ ਰਹੇ ਹਨ, ਮਰੇ ਹਜ਼ਾਰੋਂ ਨਹਿ ਬਿਲਮਾਈ, ਹਜ਼ਾਰਾਂ ਹੀ ਲੋਕ ਮਰ ਰਹੇ ਨੇ, ਦੇਰ ਨਹੀਂ ਲੱਗਦੀ, ਔਖਦ ਦਈ ਲੱਗਾ ਹੈ ਨਹਿ ਕਾਹੂ, ਅਤੇ ਦਵਾਈ ਦਿੱਤੀ ਦਾ ਵੀ ਅਸਰ ਕਿਸੇ 'ਤੇ ਨਹੀਂ ਹੁੰਦਾ ਜਿਹੜੇ ਇਸ ਬਿਮਾਰੀ ਕਰਕੇ ਮਰ ਰਹੇ ਹਨ। ਬਾਬਾ ਨੇ ਦੱਸ ਲਾਗੇ ਦੁੱਖ ਮਾਹੋ, ਬਸ ਕਹਿੰਦੇ ਵੀ ਉੱਪਰ ਛਾਲ ਜੀ ਆਉਂਦੀ ਹੈ, ਦਸਤ ਜੇ ਲੱਗਦੇ ਨੇ,
ਇਸੇ ਦੁੱਖ ਦੇ ਵਿੱਚ ਹੀ ਸਰੀਰ ਚੋਂ ਪ੍ਰਾਣ ਨਿਕਲ ਜਾਂਦੇ ਹਨ। ਉੱਚੇ ਚੜਿਓ ਸਾਹੋ ਸੁਣ ਸਰੋਣ। ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਕੰਨਾਂ 'ਚ ਰਿਪੋਰਟ ਸੁਣੀ ਸਾਰੀ ਸ਼ਹਿਰ ਦੀ, ਤਾਂ ਉੱਚੀਆਂ ਅਟਾਰੀਆਂ ਸਨ ਨਾ ਜਿੱਥੋਂ ਸਾਰਾ ਹੀ ਸ਼ਹਿਰ ਦਿਖਦਾ, ਉੱਚੀ ਅਟਾਰੀ ਦੇ ਵਿੱਚ ਉੱਚੇ ਥਾਂ ਦੇ ਵਿੱਚ ਚੜ ਗਿਆ। ਪੀਟਤ ਰੋਦਤ ਜਿਤ ਕਿਤ ਭੌਣ। ਤੇ ਉੱਚੇ ਚੜ ਕੇ ਇਹਨੇ ਚਾਰ ਚੁਫੇਰੇ ਵੇਖਿਆ, ਲੋਕਾਂ ਦੇ ਘਰਾਂ ਦੇ ਵਿਹੜਿਆਂ 'ਚ ਨਿਗਾਹ ਮਾਰੀ, ਉੱਚੇ ਥਾਂ ਤੋਂ ਘਰਾਂ ਦੇ ਵਿੱਚ ਵਿਹੜਿਆਂ 'ਚ ਤੁਰੇ ਫਿਰਦੇ, ਜੋ ਕੁਝ ਹੋ ਰਿਹਾ ਸਭ ਕੁਝ ਪਤਾ ਲੱਗਦਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ 'ਤੇ ਚੜ ਜੀ, ਸਾਰੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਪਤਾ ਲੱਗਣ ਲੱਗ ਪੈਂਦਾ। ਇਸੇ ਤਰ੍ਹਾਂ ਉੱਚੀ ਉਤਾਰੀ 'ਚ ਔਰੰਗਜ਼ੇਬ ਬਾਦਸ਼ਾਹ ਚੜ੍ਹਿਆ, ਵੇਖਣ ਲਈ ਵੀ ਵੇਖਾਂ 'ਤੇ ਸਹੀ ਹੋ ਕੀ ਰਿਹਾ। ਅਤੇ ਜਦੋਂ ਚਾਰ ਸਫੇਰੇ ਲੋਕਾਂ ਦੇ ਘਰਾਂ 'ਚ ਵੇਖਿਆ ਵੀ ਕੋਈ ਪਿੱਟ ਰਿਹਾ ਹੈ, ਕੋਈ ਰੋ ਰਿਹਾ ਹੈ ਘਰ ਘਰ ਅੰਦਰ। ਅਤੇ ਜਦੋਂ ਬਹੁਤੇ ਲੋਕ ਦੁਖੀ ਰੋਂਦੇ ਵੇਖੇ ਤੇ ਔਰੰਗਜ਼ੇਬ ਦੇ ਮਨ ਵਿੱਚ ਇਸ ਤਰ੍ਹਾਂ ਫੁਰਨਾ ਆ ਗਿਆ, ਸਤਿਗੁਰ ਸਤ ਸੋ ਕਹੋ ਬੁਲਾਈ। ਕਹਿੰਦੇ ਵੀ ਹੁਣ ਹੋਰ ਤਾਂ ਕੋਈ ਹੀਲਾ ਵਸੀਲਾ ਨਹੀਂ ਹੈ ਕਿ ਗੁਰੂ ਹਰਿ ਸਾਹਿਬ ਦੇ ਪੁੱਤਰ ਨੂੰ ਬੁਲਾ ਕੇ ਬਾਬਾ ਰਾਮ ਰਾਏ ਨੂੰ ਬੇਨਤੀ ਕਰੀਏ। ਬਾਬਾ ਰਾਮ ਰਾਏ ਜੀ ਇਸ ਬਿਮਾਰੀ ਦਾ ਡਰ ਕਿ ਇਸ ਬਿਮਾਰੀ ਨੂੰ ਮੇਟਣ ਦੇ ਯੋਗ ਸਮਰੱਥ ਨੇ, ਹੋਰ ਤਾਂ ਕੋਈ ਯਤਨ ਨਹੀਂ ਚੱਲਣਾ। ਕਹਿੰਦੇ ਵੀ ਐਸਾ ਯਤਨ ਰਾਮ ਰਾਏ ਜੀ ਕੋ ਕਰਾਈਏ ਜਿਸ ਨਾਲ ਮੇਰੇ ਸ਼ਹਿਰ ਦੇ, ਮੇਰੇ ਦਿੱਲੀਪੁਰੀ ਦੇ ਰਾਜਧਾਨੀ ਦੇ ਲੋਕ ਬਚ ਜਾਣ, ਇਹ ਤਾਂ ਨੇਤੀ ਮਰਦੇ ਜਾ ਰਹੇ ਹਨ। ਆਏ ਸਭਾ ਮਹਿ ਬੈਠਿਓ ਸਾਹੂ। ਇਸ ਤਰ੍ਹਾਂ ਅਟਾਰੀ ਉੱਚੀ 'ਚੋਂ ਵੇਖ ਕੇ ਔਰੰਗਜ਼ੇਬ ਆਪਣੀ ਕਚਹਿਰੀ ਵਿੱਚ, ਆਪਣੀ ਸਭਾ ਦੇ ਵਿੱਚ ਆਣ ਕੇ ਬੈਠ ਗਿਆ। ਗੁਰ ਸਤ ਕੋ ਬਲ ਆਏ ਵਹ ਪਾਹੂ। ਹਾਂ, ਗੁਰੂ ਸਪੁੱਤਰ ਬਾਬਾ ਰਾਮ ਰਾਏ ਜੀ ਨੂੰ ਆਪਣੇ ਕੋਲ ਸੁਨੇਹਾ ਭੇਜ ਕੇ ਬੁਲਾਇਆ ਵੀ ਬਾਬਾ ਜੀ ਆਓ, ਬਾਦਸ਼ਾਹ ਚੇਤੇ ਕਰਦਾ ਏ। ਦੀਨ ਰੀਤ ਸੋ ਗਿਰਾ ਬਖਾਨੀ। ਜਦੋਂ ਮਜਨੂੰ ਟਿੱਲੇ ਅਸਥਾਨ ਤੋਂ ਚੱਲ ਕੇ ਸਹਿਜੇ ਸਹਿਜੇ ਰਾਮ ਰਾਏ ਜੀ ਦਿੱਲੀ ਦੇ ਅੰਦਰ ਰਾਜਧਾਨੀ ਦੀ ਕਚਹਿਰੀ 'ਚ ਪਹੁੰਚੇ, ਜਿਵੇਂ ਅੱਜ ਦੀ ਬੋਲੀ ਦੇ ਵਿੱਚ ਕਹਿ ਦਿੰਦੇ ਆ ਵੀ ਦਫ਼ਤਰ ਆਫਿਸ ਦੇ ਵਿੱਚ ਪਹੁੰਚੇ ਔਰੰਗਜ਼ੇਬ ਦੇ, ਤਾਂ ਬੜਾ ਹੀ ਦੀਨ ਜਿਹਾ ਹੋ ਕਰਕੇ ਨਾ ਤਰਲਾ ਜਿਹਾ ਕੱਢਣ ਕੱਢਦਾ ਹੋਇਆ ਔਰੰਗਜ਼ੇਬ ਬਾਦਸ਼ਾਹ ਕਹਿਣ ਲੱਗਾ, ਮਰੀ ਪੂਰੀ ਮਹਿ ਮਰੀ ਮਹਾਨੀ। ਕਹਿੰਦੇ ਰਾਮ ਰਾਏ ਜੀ ਤੁਸੀਂ ਵੀ ਵੇਖਿਆ ਹੀ ਹੋਊਗਾ ਵੀ ਵੇਖੋ ਦਿੱਲੀ ਸ਼ਹਿਰ ਦੇ ਵਿੱਚ, ਸਾਰੀ ਪੁਰੀ ਦੇ ਵਿੱਚ ਬਹੁਤ ਵੱਡੀ ਬਿਮਾਰੀ ਮਰੀ ਦੀ ਹੈ, ਜਿਹਦੀ ਫੈਲ ਗਈ ਹੈ। ਇਸ ਕੋ ਯਤਨ ਤੁਮਾਰੇ ਯਾਦ। ਵੇਖੋ ਵੀ ਹੁਣ ਤੁਸੀਂ ਯਤਨ ਕਰੋ, ਜੇ ਤੁਹਾਡੇ ਕੋਈ ਯਤਨ ਯਾਦ ਹੈ ਨਾ, ਜੇ ਤੁਹਾਨੂੰ ਕੋਈ ਇਲਾਜ ਬਾਰੇ ਪਤਾ ਹੈ ਵੀ ਇਸ ਹੈਜੇ ਦਾ ਇਲਾਜ ਕੀ ਹੈ, ਕਿਵੇਂ ਬਿਮਾਰੀ ਹਟ ਸਕਦੀ ਹੈ, ਜੇਕਰ ਕਰੋ ਹੋਏ ਅਹਿਲਾਦ। ਤੇ ਜੇ ਕੋਈ ਉਹ ਤੁਸੀਂ ਯਤਨ ਕਰੋ ਸਾਨੂੰ ਦੱਸੋ, ਅਸੀਂ ਤੁਹਾਡੇ ਕਹੇ ਮੁਤਾਬਕ ਅੱਗੇ ਕਰੀਏ, ਜਿਹਦੇ ਨਾਲ ਅਹਿਲਾਦ ਹੋਵੇ, ਖੇੜਾ ਆ ਜਾਵੇ। ਆ ਘਰ ਘਰ ਵਿੱਚ ਜਿਹੜੇ ਮਰਨੇ ਤੋਂ ਰੋਣੇ ਪੈ ਰਹੇ ਹੈ, ਅਜੋ ਹੋ ਗਿਆ ਹੁਣ ਉਹ ਤਾਂ ਹੱਥ ਨਹੀਂ ਆਉਂਦਾ, ਗਾਂ ਹੀ ਬਚ ਜਾਣੇ ਬਿਮਾਰੀ ਦੇ ਨਾਲ ਮਰਨੋ। ਮਨ ਮਰੇ ਹਜ਼ਾਰ ਹੋਵੇ। ਆ ਵੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਨੁੱਖ ਹੁਣ ਤੀਕਰ ਮਰ ਚੁੱਕੇ ਨੇ ਦਿੱਲੀ ਸ਼ਹਿਰ ਦੇ ਅੰਦਰ। ਤ੍ਰਾਸ ਕਰਤ ਜੇ ਜੀਵਤ ਸਭੈ। ਤ੍ਰਾਸ ਕਰਤ ਜੇ ਜੀਵਤ ਸਭੈ। ਤੇ ਜਿੰਨੇ ਰਾਮ ਰਾਏ ਜੀ ਜਿਉਂਦੇ ਬਾਕੀ ਬਚੇ ਨੇ ਨਾ, ਉਹ ਵੀ ਡਰਦੇ ਹੀ ਹੈ, ਉਹ ਵੀ ਬਸ ਇਹੀ ਚਿੰਤਾ ਫਿਕਰ 'ਚ ਰਹਿੰਦੇ ਵੀ ਸਾਨੂੰ ਵੀ ਕਿਤੇ ਬਿਮਾਰੀ ਇਹ ਲੱਗ ਨਾ ਜਾਵੇ। ਸਭੇ ਹਨ ਪਰ ਤੁਮਰਾ ਉਪਕਾਰ। ਵੇਖੋ ਵੀ ਇਹਨਾਂ ਸਾਰਿਆਂ ਦੇ ਤੁਹਾਡਾ ਉਪਕਾਰ ਹੀ ਹੋਊਗਾ, ਤੁਹਾਡੀ ਮਿਹਰਬਾਨੀ ਹੋਵੇਗੀ ਜੇ ਤੁਸੀਂ ਕੋਈ ਯਤਨ ਕਰਕੇ ਸਾਨੂੰ ਦੱਸੋ। ਜੇ ਆਵੇ ਉਹ ਸੰਕਟ ਦੇ ਹਟਾਰ। ਔਰੰਗਜ਼ੇਬ ਕਹਿੰਦਾ ਰਾਮ ਰਾਏ ਜੀ ਜੇ ਤੁਸੀਂ ਹੁਣ ਕਿਤੇ ਇਹ ਸੰਕਟ ਟਾਲ ਦਿਓ ਨਾ, ਦੂਰ ਕਰ ਦਿਓ ਮਰੀ ਦੀ ਬਿਮਾਰੀ ਨੂੰ। ਜੇ ਔਖਦ ਕੋ ਹੋਏ ਬਤਾਵੋ। ਦੱਸੋ ਜੇ ਕੋਈ ਇਹਦੀ ਦਵਾਈ ਹੈ, ਜੇ ਕੋਈ ਔਸ਼ਧੀ ਹੋਵੇ ਤਾਂ ਉਹਦੇ ਬਾਰੇ ਦੱਸੋ ਵੀ, ਜਿਵੇਂ ਕਈਆਂ ਨੂੰ ਪਤਾ ਹੁੰਦਾ ਨਾ ਵੀ ਆਹ ਫਲਾਨੀ ਚੀਜ਼ ਖਾਣ ਨਾਲ ਫਲਾਨਾ ਰੋਗ ਚਲਿਆ ਜਾਂਦਾ। ਅਤੇ ਰਾਮ ਰਾਏ ਜੀ ਤੁਹਾਡਾ ਵੀ ਦਵਾਖਾਨਾ ਹੈ, ਗੁਰੂ ਹਰਿ ਸਾਹਿਬ ਜੀ ਨੇ ਖੋਲ੍ਹਿਆ ਹੋਇਆ ਹੈ ਇੱਥੇ ਕੀਰਤਪੁਰ ਸਾਹਿਬ ਦੇ ਵਿੱਚ। ਅਤੇ ਜੇ ਕੋਈ ਤੁਹਾਨੂੰ ਯਤਨ ਯਾਦ ਹੈ ਜਾਂ ਕੋਈ ਕਿਸੇ ਦਵਾਈ ਬਾਰੇ ਤੁਸੀਂ ਜਾਣਦੇ ਹੋ ਤਾਂ ਸਾਨੂੰ ਦੱਸਣਾ ਕਰੋ। ਪਰ ਉਪਾਏ ਤਾਂ ਸੋ ਸਮਝਾਵੋ। ਤੇ ਜੇ ਕੋਈ ਦਵਾਈ ਦਾ ਨਹੀਂ ਇਹਦੇ ਉੱਤੇ ਅਸਰ ਹੋਵੇਗਾ ਤਾਂ ਫਿਰ ਦਵਾ ਦਾਰੂ ਤੋਂ ਬਗੈਰ ਹੋਰ ਕੋਈ ਜੇ ਕੋਈ ਉਪਾਅ ਹੈਗਾ, ਹੀਲਾ ਵਸੀਲਾ,
ਉਹ ਵੀ ਉਹਨੂੰ ਸਮਝਾ ਦੇਵੋ ਸਾਨੂੰ ਅਸੀਂ ਉਹੀ ਵਰਤ ਕੇ ਵੇਖ ਲੈਨੇ ਆ। ਸੁਣ ਸ੍ਰੀ ਰਾਮ ਰਾਏ ਨੇ ਕਹਿਓ, ਸੁਣ ਕੇ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦੀਆਂ ਬਾਤਾਂ ਦੇ ਕਹਿਣ ਲੱਗੇ ਵੀ ਹੇ ਬਾਦਸ਼ਾਹ, ਜੇ ਮ੍ਰਿਤ ਕੋ ਦੁੱਖ ਸਭ ਨੇ ਲਹਿਓ, ਵੀ ਜੇ ਇਸ ਤਰ੍ਹਾਂ ਮ੍ਰਿਤੂ ਦਾ ਮਰਨੇ ਦਾ ਦੁੱਖ ਸਾਰੇ ਸ਼ਹਿਰ ਨਿਵਾਸੀਆਂ ਨੇ ਲੈ ਲਿਆ, ਘਰ ਘਰ ਦੇ ਵੇਖ ਲੋਕ ਮਰਨੇ ਕਰਕੇ ਦੁਖੀ ਹੋ ਰਹੇ ਹਨ, ਇਸ ਕੋ ਅਬ ਉਪਾਏ ਕਹਿੰਦੇ ਲਿਆ। ਫਿਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦਾ ਸਦਕਾ ਸੀ ਉਹ ਬਿਮਾਰੀ ਨੂੰ ਦੂਰ ਕਰਨ ਦਾ ਜਿਹੜਾ ਉਪਾਅ ਵਾ ਤੈਨੂੰ ਦੱਸਦੇ ਹਾਂ। ਅਮਰੋ ਚਰਨ ਧੋਏ ਕਰ ਲੈ। ਰਾਮ ਰਾਏ ਜੀ ਕਹਿੰਦੇ ਵੀ ਇਉਂ ਕਰੋ ਵੀ ਪਾਣੀ ਲਿਆ ਕੇ ਤੇ ਸਾਡੇ ਉਸ ਜਲ ਦੇ ਨਾਲ ਚਰਨ ਧੋ ਲੈਣਾ ਕਰੋ, ਜਿਸ ਕੇ ਬਮਨ ਦਸਤ ਹੋਏ ਜਾਵੇ। ਤੇ ਜਿਸ ਬੰਦੇ ਨੂੰ ਇਹ ਹੈ ਜਿਹਦੀ ਬਿਮਾਰੀ ਕਰਕੇ ਇਹ ਉੱਪਰ ਛਾਲਾਂ ਜੀਆਂ ਲੱਗ ਜਾਣ, ਆ ਦਸਤ ਜੇ ਮਰੋੜ ਜੇ ਆਉਣ ਉਸ ਮਨੁੱਖ ਦੇ ਤਾਂ ਇੱਕ ਵਾਰ ਬਸ ਜਲ ਛਕਣ ਜੋਗਾ ਦੇ ਮੁਖ ਦੇ ਵਿੱਚ ਪਾ ਦੋ, ਉਹਦੇ ਅੰਦਰ ਮੂੰਹ ਤੋਂ ਗਲੇ ਤੋਂ ਥੱਲੇ ਨੂੰ ਥੋੜਾ ਜਿਹਾ ਜਲ, ਇਹ ਪਾਣੀ ਜੋ ਹੈ ਚਰਨਾ ਅੰਮ੍ਰਿਤ ਇੱਕ ਵਾਰ ਜਾਣਾ ਚਾਹੀਦਾ ਹੈ। ਤੇ ਰਾਮ ਰਾਏ ਜੀ ਕਹਿੰਦੇ ਉਹ ਇਸ ਬਿਮਾਰੀ ਕਰਕੇ ਨੀ ਫਿਰ ਮਰੂਗਾ, ਜਿਉਂਦਾ ਹੋ ਜਾਏਗਾ। ਹਾਲਾਂ ਤੀਕਰ ਤਾਂ ਕੋਈ ਵੀ ਬਿਮਾਰੀ ਜਿਹਨੂੰ ਹੋਈ ਹੈ ਨਹੀਂ ਨਾ ਬਚਿਆ, ਜਿਵੇਂ ਤੁਸੀਂ ਦੱਸਦੇ ਹੋ ਦਿੱਲੀ ਦੇ ਵਿੱਚ, ਪਰ ਸਾਡੇ ਚਰਣਾਂ ਦਾ ਅੰਮ੍ਰਿਤ ਲੈ ਕਰਕੇ, ਚਰਣਾ ਅੰਮ੍ਰਿਤ ਜਿਸ ਵੀ ਬਿਮਾਰ ਨੂੰ ਮਰੀਜ਼ ਨੂੰ ਜਾ ਕੇ ਪਿਆਓਗੇ ਉਹ ਬਿਮਾਰੀ ਤੇ ਕਰਕੇ ਮਰੇਗਾ ਨੀ, ਠੀਕ ਹੋ ਜਾਵੇਗਾ। ਇਸ ਵਿਧ ਸੰਕਟ ਹੱਥ ਹੋਏ ਸਭ, ਇਸ ਵਿਧੀ ਦੇ ਨਾਲ ਹੀ ਸੰਕਟ ਜਿਹੜਾ ਹੈ ਉਹ ਸਾਰਾ ਦੂਰ ਹੋਵੇਗਾ, ਨਾਸ਼ ਹੋ ਸਕਦਾ ਹੈ। ਭਾਵੇਂ ਕਿ ਰਾਮ ਰਾਏ ਜੀ ਬਚਨ ਵੀ ਕਰ ਦਿੰਦੇ ਬਿਮਾਰੀ ਤਾਂ ਵੀ ਹਟ ਸਕਦੀ ਸੀ। ਹੁਣ ਬਾਦਸ਼ਾਹ ਦੇ ਇਹਦੇ ਜਿਹੜੇ ਕਾਜੀ ਮਲਾਣੇ ਇਹਨਾਂ ਨੂੰ ਇਹ ਵੀ ਤਾਂ ਵਿਖਾਉਣਾ ਹੈ ਨਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਪ੍ਰਤਾਪ, ਜਿਹੜੇ ਕਹਿੰਦੇ ਸੀ ਜਾ ਸਾਡਾ ਦੀਨ ਮਜ਼ਮ ਅਸੀਂ ਵੱਡੇ ਅਸੀਂ ਵੱਡੇ, ਅਤੇ ਹੁਣ ਬਿਮਾਰੀ ਤਾਂ ਉੱਥੇ ਸਾਰਿਆਂ ਨੂੰ ਹੋ ਰਹੀ ਸੀ, ਭਾਵੇਂ ਹਿੰਦੂ ਨੇ ਭਾਵੇਂ ਮੁਸਲਮਾਨ ਨੇ ਭਾਵੇਂ ਕੋਈ ਸਿੱਖ ਸੀ, ਅਤੇ ਹੁਣ ਚਰਨਾ ਅੰਮ੍ਰਿਤ ਪਿਆਉਣਾ ਵੀ ਉਹਨਾਂ ਤੁਰਕਾਂ ਨੂੰ ਵੀ ਪੀਣਾ ਪਊ ਜੇ ਜਾਨ ਬਚਾਉਣੀ ਹੈ ਤਾਂ। ਸਭ ਚਰਨੀ ਲਾਉਣੇ ਸਨ ਇੱਕ ਹਿਸਾਬ ਨਾਲ ਗੁਰੂ ਨਾਨਕ ਸਾਹਿਬ ਦੇ ਦਰ ਘਰ 'ਤੇ, ਅਤੇ ਬਾਦਸ਼ਾਹ ਆ ਸਾਡੇ ਚਰਨ ਧੋ ਕੇ ਲਈ ਜਾਓ, ਜਿਹੜਾ ਬਿਮਾਰ ਹੈ ਉਹਦੇ ਮੂੰਹ 'ਚ ਪਾਣੀ ਪਾਈ ਜਾਓ, ਠੀਕ ਹੋਊਗਾ, ਸਾਰਾ ਸੰਕਟ ਦੂਰ ਹੋ ਜਾਵੇਗਾ। ਸੁਣਤ ਸਾਹੋ ਨੇ ਮੌਤ ਉਪਾਵਾ, ਸੁਣ ਕੇ ਰਾਮ ਰਾਏ ਜੀ ਦਾ ਬਚਨ ਔਰੰਗਜ਼ੇਬ ਖੁਸ਼ ਹੋ ਗਿਆ, ਕਿਉਂਕਿ ਬਾਦਸ਼ਾਹ ਸੀ ਅਤੇ ਉਹਨੂੰ ਪਤਾ ਵੀ ਜੇ ਲੋਕ ਮਰੀ ਗਏ ਤਾਂ ਬਿਪਤਾ ਮੈਨੂੰ ਹੀ ਪੈਣੀ ਆ, ਫਿਰ ਇੱਥੇ ਕਾਲ ਵੀ ਪੈ ਜੂ, ਹੋਰ ਇਹ ਬਿਮਾਰੀ ਵੱਧ ਜਾਏਗੀ ਤਾਂ ਫਿਰ ਮੇਰਾ ਹੀ ਘਾਟਾ ਨੁਕਸਾਨ ਹੈ, ਮੈਂ ਟੈਕਸ ਕਿਵੇਂ ਲਵਾਂਗਾ ਇਹਨਾਂ ਲੋਕਾਂ ਤੋਂ। ਖੁਸ਼ ਹੋ ਗਿਆ, ਪਤਾ ਹੈ ਰਾਮ ਰਾਏ ਜੀ ਜੋ ਕਹਿ ਦੇਣ ਉਹ ਬਿਲਕੁਲ ਸੱਚ ਹੁੰਦਾ ਏ। ਸਕਲ ਸਭਾ ਮੈਂ ਪਾਠ ਸੁਣਾਵਾ, ਸਾਰੀ ਸਭਾ ਦੇ ਵਿੱਚ ਕਹਿ ਕਰਕੇ ਬਾਦਸ਼ਾਹ ਨੇ ਸੁਣਾਇਆ ਉੱਚੀ। ਡਿੰਡਮ ਫੇਰ ਦੇ ਪੁਰ ਸਾਰੇ, ਕਹਿੰਦੇ ਵੀ ਡਿੰਡਮ ਫੇਰ ਦਿਓ ਸਾਰੇ ਸ਼ਹਿਰ ਦੇ ਵਿੱਚ, ਹੋਕਾ ਦੇ ਦਿਓ ਇਸ ਗੱਲ ਦਾ। ਹੋਏ ਜੋ ਦੁਖੀ ਸੋ ਚਰਨ ਪਖਾਰੇ, ਜਿਹਨੂੰ ਵੀ ਹੈ ਜਿਹਦਾ ਇਹ ਉੱਪਰ ਛਾਲਾਂ ਦਸਤਾਂ ਦਾ ਦੁੱਖ ਜਿਹਾ ਹੋਵੇ ਉਹ ਆ ਕੇ ਬਾਬਾ ਰਾਮ ਰਾਏ ਜੀ ਦੇ ਚਰਨ ਜਲ ਦੇ ਨਾਲ ਧੋ ਕੇ ਚਰਨਾ ਅੰਮ੍ਰਿਤ ਲੈ ਜਾਵੋ ਆਪਣੇ ਘਰੇ। ਅਬਹਿ ਸਭਾ ਮਹਿ ਇੱਕ ਦੋ ਕਹਿਓ, ਸਾਰੇ ਸ਼ਹਿਰ 'ਚ ਡੋਂਡੀ ਪਟਾਉਣ ਦਾ, ਸਾਰੇ ਨਗਰ ਦੇ ਵਿੱਚ ਹੋਕਾ ਦੇਣ ਦਾ ਬਾਦਸ਼ਾਹ ਨੇ ਹੁਕਮ ਕੀਤਾ। ਉਸੇ ਵੇਲੇ ਸਭਾ ਦੇ ਵਿੱਚ ਵੀ ਬੈਠੇ ਹੋਏ ਸਨ ਕੁਝ ਜਿਹੜੇ ਸਰਕਾਰੀ ਬੰਦੇ, ਤੇ ਉਹ ਇੱਕ ਦੋ ਜਾਣੇ ਕਹਿਣ ਲੱਗੇ ਵੀ ਹੇ ਬਾਦਸ਼ਾਹ ਸਲਾਮਤ, ਹਮਰੇ ਸਦਨ ਅਬਹਿ ਦੁੱਖ ਲਹਿਓ, ਸਾਨੂੰ ਵੀ ਕਿਸੇ ਨੇ ਆ ਕੇ ਦੱਸਿਆ ਸਾਡੇ ਘਰ 'ਚ ਵੀ ਆ ਹੁਣੇ ਬਿਮਾਰੀ ਦਾ ਦੁੱਖ ਜਿਹਾ ਆਇਆ, ਸਾਡਾ ਵੀ ਆ ਫਲਾਨਾ ਰਿਸ਼ਤੇਦਾਰ ਹੁਣੇ ਹੀ ਬਿਮਾਰ ਹੋਇਆ ਏ। ਚਰਨ ਪਖਾਰੇ ਤਤ ਸਿਨ ਤਾਹੂ, ਤੇ ਉਹ ਕਹਿੰਦੇ ਵੀ ਫਿਰ ਮੌਕਾ ਕੀ ਵੇਂਦੇ, ਲਿਆਓ ਜਲ ਬਾਬਾ ਰਾਮ ਰਾਏ ਜੀ ਦੇ ਚਰਨ ਤੋਂ ਜਲ ਲੈ ਕੇ ਆਏ, ਚਰਨ ਧੋਤੇ ਤੇ ਚਰਨਾ ਅੰਮ੍ਰਿਤ ਲੈ ਕੇ ਗਏ। ਪਾਇਓ ਸੀਗਰ ਦੁਖੀ ਮੁਖ ਮਾਰ, ਤੇ ਜਿਹੜਾ ਦੁਖੀ ਹੋਇਆ ਸੀ ਉੱਪਰ ਛਾਲਾਂ ਦੇ ਦਸਤਾਂ ਕਰਕੇ ਉਹਦੇ ਮੁਖ ਵਿੱਚ ਜਾ ਕੇ ਪਾਉਣਾ ਕੀਤਾ ਚਰਨਾ ਅੰਮ੍ਰਿਤ। ਤੁਰਤ ਕਸ਼ਟ ਕੋ ਦੂਰ ਬਿਦਾਰਾ, ਕਹਿੰਦੇ ਭਾਈ ਸੰਤੋਖ ਸਿੰਘ ਜੀ ਵੀ ਜਦੋਂ ਜਾ ਕੇ ਚਰਨਾ ਅੰਮ੍ਰਿਤ ਰਾਮ ਰਾਏ ਜੀ ਦੇ ਚਰਨ ਧੋ ਕੇ ਦੁਖੀ ਦੇ ਮੁਖ ਵਿੱਚ ਪਾਇਆ ਤਾਂ ਉਸੇ ਵੇਲੇ ਹੀ ਉਹ ਹੈਜੇ ਦੀ ਬਿਮਾਰੀ ਦਾ ਜਿਹੜਾ ਦੁੱਖ ਦੂਰ ਹੋ ਗਿਆ ਉਹਨਾਂ ਦਾ। ਆਏ ਸਾਹੇ ਟਿਕ ਤਿਨਹਿ ਉਚਾਰਾ, ਜੋ ਸਰਕਾਰੀ ਕਰਮਚਾਰੀ ਸਨ ਜਦੋਂ ਤੁਰੰਤ ਹੀ ਠੀਕ ਹੋ ਗਏ ਉਹਨਾਂ ਦੇ ਪਰਿਵਾਰ ਦੇ ਜੀ,
ਉਹਨਾਂ ਵਾਪਸ ਆ ਕੇ ਔਰੰਗਜ਼ੇਬ ਨੂੰ ਸਾਰੀ ਗੱਲ ਦੱਸੀ। ਚਰਨਾਮ੍ਰਿਤ ਜਪ ਪਾਵਨ ਕਰਿਓ। ਹੇ ਬਾਦਸ਼ਾਹ ਸਲਾਮਤ, ਜਦੋਂ ਅਸੀਂ ਆਪਣੇ ਜਾ ਕੇ ਪਰਿਵਾਰ ਦਾ ਜੋ ਜੀਵ ਬਿਮਾਰ ਸੀ ਉਹਦੇ ਮੁਖ ਵਿੱਚ ਚਰਨਾਮ੍ਰਿਤ ਪਾਉਣਾ ਕੀਤਾ, ਸਕਲ ਕਸ਼ਟ ਤਾਤ ਸਿਨ ਪਰ ਹਰਿਓ। ਆ ਸਾਰਾ ਹੀ ਜਿਹੜਾ ਦੁੱਖ ਸੀ, ਉਲਟੀਆਂ ਆਉਣੀਆਂ, ਹੋਰ ਇਹ ਦਸਤ ਜੇ ਲੱਗੇ ਸਨ, ਤਤ ਸਿਨ ਉਸੇ ਵੇਲੇ ਪਰ ਹਰਿਓ ਦੂਰ ਹੋ ਗਏ, ਬਿਮਾਰੀ ਕੱਟੀ ਗਈ। ਤਬ ਜੇ ਦੁਰਗ ਵੇਖੇ ਦੁੱਖ ਭਇਓ। ਸੋ ਇਸ ਪ੍ਰਕਾਰ ਦੇ ਨਾਲ ਜਦੋਂ ਬਾਦਸ਼ਾਹ ਨੂੰ ਦੱਸਿਆ ਤੇ ਹੋਰ ਵੀ ਜਿਹੜੇ ਕਿਲੇ ਦੇ ਵਿੱਚ ਰਹਿਣ ਵਾਲੇ ਕਰਮਚਾਰੀ ਸਨ, ਨੌਕਰ ਸੇਵਾਦਾਰ, ਉਹਨਾਂ ਨੂੰ ਜਿਹਨੂੰ ਕਿਹਨੂੰ ਵੀ ਇਹੋ ਜਿਹਾ ਕੋਈ ਹੈਜੇ ਦੀ ਬਿਮਾਰੀ ਦਾ ਦੁੱਖ ਹੋਇਆ, ਤਤਕਾਲ ਚਰਨਾਮ੍ਰਿਤ ਦਇਓ। ਉਹਨੂੰ ਤਤਕਾਲ ਹੀ ਰਾਮ ਰਾਏ ਜੀ ਨੇ ਚਰਨਾਮ੍ਰਿਤ ਦਿੱਤਾ ਹੈ ਪੀਣ ਵਾਸਤੇ। ਸੰਕਟ ਨਸਿਓ ਭਇਓ ਨਹਿ ਫੇਰ। ਤੇ ਜਿਹਦਾ ਇੱਕ ਵਾਰ ਦੁੱਖ ਦੂਰ ਹੋ ਗਿਆ ਉਹਨੂੰ ਦੁਬਾਰਾ ਇਹ ਬਿਮਾਰੀ ਨਹੀਂ ਹੋਈ, ਫਿਰ ਛਕਣ ਵਾਲੇ ਨੂੰ, ਚਰਨਾਮ੍ਰਿਤ ਪੀਣ ਵਾਲੇ ਨੂੰ ਐਨ ਤੰਦਰੁਸਤੀ ਦੀ ਦਾਤ ਮਿਲ ਗਈ। ਸੁਣ ਸੁਣ ਨਰ ਆਏ ਸਚ ਹੇਰ। ਸੁਣ ਸੁਣ ਕੇ ਸ਼ਹਿਰ ਦੇ ਵਿੱਚ ਜਿੰਨੇ ਵੀ ਦੁਖੀ ਲੋਕ ਸਨ ਉਹ ਵੀ ਸੱਚ ਵੇਖ ਕੇ ਵੀ ਕੁਝ ਜਿਹਨਾਂ ਜਿਹਨਾਂ ਪੀਤਾ ਹੈ ਅੰਮ੍ਰਿਤ, ਉਹ ਚਰਨਾਮ੍ਰਿਤ ਪੀ ਕੇ ਰਾਮ ਰਾਏ ਜੀ ਦਾ ਨਵੇਂ ਨਰੋਏ ਹੋ ਗਏ ਹੈ। ਫਿਰ ਕਈਆਂ ਨੂੰ ਇਹ ਵਿਸ਼ਵਾਸ ਹੈ ਵੀ ਰਾਮ ਰਾਏ ਜੀ ਜੋ ਵੀ ਕਹਿੰਦੇ ਉਹ ਸੱਚ ਹੀ ਹੁੰਦਾ। ਇਸ ਤਰ੍ਹਾਂ ਸੁਣ ਸੁਣ ਕੇ ਚਰਨਾਮ੍ਰਿਤ ਲੈਣ ਲਈ ਪੈਰ ਧੋ ਧੋ ਕੇ ਜਲ ਲਿਜਾਣ ਲਈ ਰਾਮ ਰਾਏ ਜੀ ਦੇ ਕੋਲ ਆਉਂਦੇ ਨੇ। ਸਤਿਗੁਰ ਸੁਤ ਗਨਮ ਗਮਨੇ ਹੋ ਤਬ ਡੇਰੇ। ਇਸ ਤਰ੍ਹਾਂ ਥੋੜ੍ਹਾ ਬਹੁਤ ਸਮਾਂ ਤਾਂ ਕਚਹਿਰੀ ਜੀ ਚਰਨ ਧੋ ਕੇ ਆਪਣੇ ਦਿੰਦੇ ਰਹੇ। ਫਿਰ ਬਾਬਾ ਰਾਮ ਰਾਏ ਜੀ ਮਜਨੂ ਟਿੱਲੇ ਆਪਣੇ ਅਸਥਾਨ ਤੇ ਆਸਣ ਤੇ ਆ ਗਏ। ਤਾਏ ਨਰ ਆਏ ਕਨੇਰੇ। ਜਿਨ੍ਹਾਂ ਦੇ ਘਰ ਚ ਹੈਜੇ ਦੀ ਬਿਮਾਰੀ ਆ ਕੇ ਕਿਸੇ ਨੂੰ ਲੱਗਦੀ ਹੈ, ਉਹ ਦੌੜ ਦੌੜ ਕੇ ਆਪਣਿਆਂ ਨੂੰ ਬਚਾਉਣ ਵਾਸਤੇ ਬਾਬਾ ਰਾਮ ਰਾਏ ਜੀ ਦੇ ਕੋਲ ਪਹੁੰਚਦੇ ਹਨ। ਚਰਨ ਪਖਾਰੇ ਲੈ ਲੈ ਜਾਹੇ। ਪੈਰ ਚਰਨ ਧੋ ਧੋ ਕੇ ਤੇ ਫਿਰ ਉਹ ਜਲ ਲੈ ਲੈ ਕੇ ਆਪਣੇ ਘਰਾਂ ਨੂੰ ਜਾਂਦੇ ਹਨ। ਦੁਖੀਆਂ ਨਾ ਕੇ ਪਾਵਤ ਮੁਖ ਮਾਹੇ। ਉਹ ਚਰਨਾਮ੍ਰਿਤ ਜਿਹੜਾ ਵੀ ਕੋਈ ਦੁਖੀ ਹੈ ਬਿਮਾਰੀ ਕਰਕੇ ਉਹਦੇ ਮੁਖ ਦੇ ਵਿੱਚ ਪਾਉਂਦੇ ਨੇ। ਤਤ ਸਿਨ ਸੰਕਟ ਸਕਲ ਨਸਾਵੇ। ਜਿਹੜਾ ਵੀ ਕੋਈ ਚਰਨਾਮ੍ਰਿਤ ਜਾ ਕੇ ਆਪਣੇ ਬਿਮਾਰ ਮਰੀਜ਼ ਦੇ ਕਿਸੇ ਦੇ ਪਾਉਂਦਾ ਮੁਖ 'ਚ, ਝਾਟੀ ਉਹਦੀ ਬਿਮਾਰੀ ਦੂਰ ਹੋ ਜਾਂਦੀ, ਝਾਟੀ ਉੱਪਰ ਛਾਲਾਂ ਦਸਤ ਰੁਕ ਜਾਂਦੇ ਹਨ। ਬਹੁ ਸ੍ਰੀ ਰਾਮ ਰਾਏ ਜਸ ਗਾਵੇ। ਫਿਰ ਬਾਬਾ ਰਾਮ ਰਾਏ ਜੀ ਦਾ ਜਸ ਗਾਉਂਦੇ ਨੇ ਵੀ ਧੰਨ ਨੇ ਬਾਬਾ ਰਾਮ ਰਾਏ ਜੀ, ਜਿਨ੍ਹਾਂ ਕਰਕੇ ਅੱਜ ਕੋਈ ਕਹਿੰਦਾ ਮੇਰਾ ਬਾਪ ਬਚ ਗਿਆ, ਕੋਈ ਕਹਿੰਦਾ ਮੇਰੀ ਮਾਤਾ, ਕੋਈ ਆਪਣੇ ਪੁੱਤਰ ਭੈਣ ਭਰਾ ਦਾ ਨਾਂ ਲਾ ਕੇ ਕਹਿੰਦੇ ਇਹ ਰਾਮ ਰਾਏ ਜੀ ਦੀ ਕਿਰਪਾ ਨਾਲ ਬਚਾ ਹੋ ਗਿਆ ਏ। ਸੰਬੰਧੀ ਜੇ ਮਰੇ ਨਰਨ ਕੇ। ਤੇ ਫਿਰ ਜਿਨ੍ਹਾਂ ਮਨੁੱਖਾਂ ਦੇ ਕੋਈ ਸੰਬੰਧੀ ਹੈ ਜੇ ਦੀ ਬਿਮਾਰੀ ਕਰਕੇ ਮਰ ਚੁੱਕੇ ਸਨ ਪਹਿਲਾਂ ਹੀ, ਉਸ ਤਾਵਹਿ ਗੁਣ ਸਿਮਰ ਮਰਨ ਕੇ। ਉਹ ਆਪਣੇ ਮਰਿਆਂ ਦੇ ਗੁਣ ਚੇਤੇ ਕਰ ਕਰਕੇ ਪਛਤਾਉਂਦੇ ਨੇ ਤੇ ਨਾਲੇ ਰੋਂਦੇ ਹਨ। ਹਮਨੇ ਨਹਿ ਚਰਨਾਮ੍ਰਿਤ ਦਏ। ਕਹਿੰਦੇ ਵੇਖੋ ਵੀ ਅਸੀਂ ਮਾੜੇ ਭਾਗ ਵੀ ਬਾਬਾ ਰਾਮ ਰਾਏ ਜੀ ਦੇ ਚਰਨਾਂ ਅੰਮ੍ਰਿਤ ਲਿਆ ਕੇ ਅਸੀਂ ਆਪਣੇ ਇਹ ਸੰਬੰਧੀ ਨੂੰ, ਆਪਣੇ ਰਿਸ਼ਤੇਦਾਰ ਨੂੰ ਦਿੱਤਾ ਹੀ ਨਹੀਂ ਹੈ। ਬਚਤ ਮਰਨ ਤੇ ਦੁੱਖ ਕਹੋ ਹੈ। ਹਾਂ, ਜੇ ਕਿਤੇ ਅਸੀਂ ਵੀ ਚਰਨਾਂ ਅੰਮ੍ਰਿਤ ਲਿਆ ਕੇ ਪੈਰ ਧੋ ਕੇ ਰਾਮ ਰਾਏ ਜੀ ਦੇ ਪਿਆ ਦਿੰਦੇ ਆਪਣੇ ਮਰੀਜ਼ ਦੇ ਤਾਂ ਤਾਂ ਇਹਦਾ ਵੀ ਦੁੱਖ ਨਾਸ਼ ਹੋ ਜਾਂਦਾ, ਜਿਵੇਂ ਹੋਰ ਬਚ ਰਹੇ ਨੇ ਸਾਡਾ ਵੀ ਬਚ ਜਾਂਦਾ। ਇਵੇਂ ਫਿਰ ਕਈ ਪਛਤਾਉਂਦੇ ਵੀ ਹਨ, ਜਿਨ੍ਹਾਂ ਦੇ ਪਹਿਲਾਂ ਕੁਝ ਚੜ੍ਹਾਈ ਕਰ ਗਏ, ਕੁਝ ਕਹਿਣ ਤੋਂ ਬਾਅਦ ਵੀ ਜਿਹੜੇ ਨਹੀਂ ਲੈਣਗੇ ਚਰਨਾਮ੍ਰਿਤ, ਉਹ ਆਪਸ ਵਿੱਚ ਮਿਲ ਮਿਲ ਕੇ ਪਛਚਾਤਾਪ ਕਰਦੇ ਵੀ ਅੱਜ ਸਾਡਾ ਆਪਣੇ ਵਿੱਚ ਹੋਣਾ ਸੀ ਬੈਠਾ, ਜੇ ਰਾਮ ਰਾਏ ਜੀ ਦੇ ਚਰਨ ਧੋ ਕੇ ਨੂੰ ਪਿਆਏ ਹੁੰਦੇ। ਸਗਲਪੁਰੀ ਮਹਿਮਾ ਚ ਅਰੋਰਾ। ਇਸ ਤਰ੍ਹਾਂ ਸਾਰੇ ਹੀ ਸ਼ਹਿਰ ਦੇ ਵਿੱਚ ਰੌਲਾ ਮਚ ਗਿਆ, ਸਭ ਪੁਰੀ ਦੇ ਵਿੱਚ ਇਹ ਗੱਲ ਫੈਲ ਗਈ। ਦੌੜ ਦੌੜ ਆਵਤ ਤਿਸ ਠੌਰਾ। ਦੌੜ ਦੌੜ ਕੇ ਲੋਕ ਆਪਣਿਆਂ ਨੂੰ ਬਚਾਉਣ ਦੇ ਲਈ ਜਿੱਥੇ ਰਾਮ ਰਾਏ ਜੀ ਦਾ ਡੇਰਾ ਮਜਨੂੰ ਟਿੱਲੇ ਆਉਂਦੇ ਹਨ। ਹਿੰਦੂ ਤੁਰਕ ਰੰਕ ਕਹਿ ਰਾਓ। ਕਹਿੰਦੇ ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਤੁਰਕ ਮੁਸਲਮਾਨ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਅਮੀਰ ਹੈ, ਜਿਹਦੇ ਵੀ ਘਰ ਦਾ ਕੋਈ ਜੀ ਬਿਮਾਰ ਹੁੰਦਾ ਉਹ ਝਾਟੀ ਰਾਮ ਰਾਏ ਜੀ ਕੋਲ ਪਹੁੰਚ ਜਾਂਦਾ ਏ। ਭਏ ਪਰਸਾਨ ਬਿਲੋਕ ਪ੍ਰਭਾਉ। ਤੇ ਫਿਰ ਰਾਮ ਰਾਏ ਜੀ ਦਾ ਪ੍ਰਭਾਵ ਵੇਖ ਕੇ ਸਭ ਖੁਸ਼ ਹੁੰਦੇ ਨੇ,
ਉਹਨਾਂ ਦੇ ਚਰਨਾਂ ਅੰਮ੍ਰਿਤ ਪਿਆਉਣ ਤੋਂ ਬਾਅਦ ਜਿਨ੍ਹਾਂ ਦੇ ਵੀ ਜੀ ਠੀਕ ਹੋ ਗਏ ਉਹ ਬੜਾ ਸ਼ੁਕਰ ਮਨਾਉਂਦੇ ਹਨ। ਪੰਡਤ ਮੂੜ ਆਏ ਕਰ ਪਾਸ, ਵੱਡੇ ਵੱਡੇ ਪੰਡਤ ਵਿਦਵਾਨ ਵੀ ਆਉਂਦੇ ਹਨ, ਕੋਈ ਮੂਰਖ ਹੋਵੇ ਉਹ ਵੀ ਰਾਮ ਰਾਏ ਜੀ ਦੇ ਕੋਲ ਆ ਕਰਕੇ ਚਰਨਾਮ੍ਰਿਤ ਲੈ ਜੀਵਨ ਆਸ, ਚਰਨਾਮ੍ਰਿਤ ਲੈ ਕੇ ਜੀਵਨ ਦੀ ਆਸ ਰੱਖਦੇ। ਜਿਨ੍ਹਾਂ ਨੂੰ ਤੇ ਬਿਮਾਰੀ ਹੋਈ ਸੀ ਉਹਨਾਂ ਨੂੰ ਤੇ ਦੇਣਾ ਹੀ ਸੀ, ਜਿਹੜੇ ਨਵੇਂ ਨਰੋਵੇ ਬਿਮਾਰੀ ਦੇ ਡਰ ਤੋਂ ਵੀ ਆ ਕੇ ਚਰਨਾਮ੍ਰਿਤ ਲੈਣ ਲੱਗ ਪਏ ਵੀ ਸਾਨੂੰ ਪਹਿਲਾਂ ਹੀ ਪੀ ਲਈਏ, ਹੈਜਾ ਹੋਵੇ ਹੀ ਨਾ। ਸਗਲੀ ਪੁਰੀ ਮਰੀ ਜੋ ਪਰੀ, ਸਾਰੇ ਸ਼ਹਿਰ ਵਿੱਚ ਜੋ ਮਰੀ ਦੀ ਹੈਜੇ ਦੀ ਬਿਮਾਰੀ ਇਹ ਫੈਲੀ ਸੀ, ਅਤ ਦੁੱਖ ਕਰੀ ਸੋ ਤਤ ਸਿਨ ਹਰੀ, ਬਹੁਤ ਲੋਕ ਦੁਖੀ ਕਰ ਦਿੱਤੇ ਸਨ, ਦੁੱਖਾਂ ਨੂੰ ਕਰਨ ਵਾਲੀ, ਲੋਕਾਂ ਨੂੰ ਮਾਰਨ ਵਾਲੀ ਝਾਟੀ। ਇਸ ਤਰ੍ਹਾਂ ਥੋੜੇ ਹੀ ਦਿਨਾਂ ਦੇ ਵਿੱਚ ਰਾਮ ਰਾਏ ਜੀ ਨੇ ਬਿਮਾਰੀ ਹੀ ਖਤਮ ਕਰ ਦਿੱਤੀ ਸ਼ਹਿਰ ਵਿੱਚ। ਸਗਲ ਲੋਕ ਚਰਨਾਮ੍ਰਿਤ ਲੇਤ, ਸਾਰੇ ਹੀ ਰਾਮ ਰਾਏ ਜੀ ਦੇ ਕੋਲ ਆ ਕੇ ਚਰਨ ਧੋ ਧੋ ਕੇ ਜਲ ਛਕ ਰਹੇ ਨੇ। ਸ਼ੀਸ਼ੇ ਪਾਏ ਸਦਨ ਤਰ ਦੇਤ, ਕਈ ਸ਼ੀਸ਼ੇ ਦੇ ਵਿੱਚ ਪਾ ਕੇ ਤੇ ਆਪਣੇ ਘਰ ਰੱਖਦੇ ਨੇ ਵੀ ਹਨੇਰੇ ਸਵੇਰੇ ਲੋੜ ਪਊ ਉਦੋਂ ਵਰਤਾਂਗੇ। ਸ਼ੀਸ਼ਾ ਸਾਧ ਸੰਗਤ ਜਿਵੇਂ ਹੁਣ ਆ ਕੋਈ ਬੋਤਲਾਂ ਆਦਿਕ ਜਾਂ ਪੀਪੀਆਂ ਪਲਾਸਟਿਕ ਦੀਆਂ ਵੀ ਆ ਗਈਆਂ ਨੇ ਕਈ ਧਾਂਤਾਂ ਦੀਆਂ, ਉਦੋਂ ਕੱਚ ਜੇ ਦਾ ਬਣਿਆ ਭਾਂਡਾ ਜਾਂ ਕੋਈ ਮਰਦਬਾਨ ਜਿਹਾ ਹੁੰਦਾ ਸੀ ਉਹਨੂੰ ਸ਼ੀਸ਼ਾ ਕਹਿੰਦੇ ਸਨ। ਅਤੇ ਇਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਪਾ ਕੇ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਹੀ ਚਰਨਾਮ੍ਰਿਤ ਸਾਂਭ ਕੇ ਰਾਮ ਰਾਏ ਜੀ ਦਾ ਰੱਖ ਲੈਂਦੇ ਹਨ। ਇਸ ਆਦਕ ਮਹਿ ਜਬ ਹੋਏ ਚਾਹੋ, ਕਹਿੰਦੇ ਵੀ ਕਿਤੇ ਵੇਲੇ ਕਵੇਲੇ ਹਨੇਰੇ ਸਵੇਰੇ ਰਾਤ ਨੂੰ ਜੇ ਕੋਈ ਬਿਮਾਰ ਹੋਵੇ, ਜੇ ਕਿਸੇ ਨੂੰ ਇਹ ਸ਼ਿਕਾਇਤ ਹੋਵੇ ਤਾਂ ਉਸੇ ਵੇਲੇ ਹੀ ਸੀਗਰ ਦੇਤ ਦੁਖੀਆਂ ਨੂੰ ਮੁਖ ਮਾਹੋ, ਜਿਹਨੂੰ ਦੁੱਖ ਹੋਇਆ ਹੈ ਜੇ ਦੀ ਬਿਮਾਰੀ ਦਾ ਉਹਦੇ ਮੁਖ ਦੇ ਵਿੱਚ ਉਹ ਚਰਨਾਮ੍ਰਿਤ ਦੇ ਦਿੰਦੇ ਹਨ ਤਾਂ ਕਿ ਰੋਗ ਨਸ ਜਾਵੇ। ਇਸ ਪ੍ਰਕਾਰ ਪੁਰ ਮਰੀ ਹਟਾਈ, ਇਸ ਪ੍ਰਕਾਰ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਮਰੀ ਦੀ ਬਿਮਾਰੀ ਰਾਮ ਰਾਏ ਜੀ ਨੇ ਇੱਕ ਵਾਰ ਖਤਮ ਕਰ ਦਿੱਤੀ। ਘਰ ਘਰ ਵਿਖੇ ਸ਼ਾਂਤ ਵਰਤਾਈ, ਘਰ ਘਰ ਦੇ ਵਿੱਚ ਸ਼ਾਂਤੀ ਵਰਤ ਗਈ। ਜਿੱਥੇ ਪਹਿਲਾਂ ਲੋਕ ਹਾਏ ਹਾਏ ਕਰਦੇ ਸਨ, ਕਰਲਾ ਰਹੇ ਸਨ, ਰੋ ਰਹੇ ਸਨ, ਸ਼ਾਂਤ ਕਰ ਦਿੱਤੇ ਸਾਰੇ ਹੀ। ਮਹਿਦ ਪ੍ਰਭਾਵ ਸਭਨ ਤਬ ਜਾਣਾ, ਉਸ ਦਿਨ ਤੋਂ ਫਿਰ ਬਹੁਤ ਸਾਰਾ ਪ੍ਰਭਾਵ ਸਾਰਿਆਂ ਨੇ ਜਾਣ ਲਿਆ ਰਾਮ ਰਾਏ ਜੀ ਦਾ। ਸਤਿਗੁਰ ਘਰ ਮਹਿ ਅਦਕ ਮਹਾਨਾ, ਕਹਿੰਦੇ ਆ ਵੀ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦਾ ਜੋ ਘਰ ਹੈ ਇਹਦੀ ਬਹੁਤ ਹੀ ਮਹਾਨਤਾ ਹੈ, ਬਹੁਤ ਹੀ ਵੱਡਾ ਹੈ, ਬਖਸ਼ਿਸ਼ਾਂ ਵਾਲਾ। ਜੋ ਇੱਛਕ ਸੋਈ ਸੁਖ ਲਹੀਅਤ, ਜੋ ਵੀ ਕੋਈ ਇੱਛਾ ਰੱਖ ਕੇ ਗੁਰੂ ਨਾਨਕ ਸਾਹਿਬ ਦੇ ਦਰ ਘਰ ਤੇ ਆਈਏ ਉਹੀ ਸੁਖ ਪ੍ਰਾਪਤ ਹੋ ਜਾਂਦਾ ਗੁਰੂ ਪਾਸੋਂ। ਸੰਕਟ ਅਨੇਕ ਪ੍ਰਕਾਰ ਦਹੀਅਤ, ਅਨੇਕਾਂ ਤਰ੍ਹਾਂ ਦੇ ਸੰਕਟ ਦੁੱਖ ਹੋਣ ਉਹ ਵੀ ਸਤਿਗੁਰੂ ਸਾਹਿਬ ਸਾੜ ਕੇ ਨਾਸ਼ ਕਰ ਦਿੰਦੇ ਨੇ। ਘਰ ਘਰ ਸੋ ਜਸ ਹੋਏ ਅਵਦਾਤ, ਘਰ ਘਰ ਦੇ ਵਿੱਚ ਉੱਜਲ ਜਸ ਪ੍ਰਗਟ ਹੀ ਬਾਬਾ ਰਾਮ ਰਾਏ ਦੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਦਾ ਹੋ ਰਿਹਾ ਏ। ਮਨੋ ਚੰਦਰ ਕਾ ਸੁੰਦਰ ਰਾਤ, ਕਹਿੰਦੇ ਵੀ ਇਸ ਤਰ੍ਹਾਂ ਜਸ ਕੀਰਤੀ ਫੈਲੀ ਹੈ ਵੀ ਜਿਵੇਂ ਚੰਦਰਮਾ ਦੀ ਰਾਤ ਦੇ ਵਿੱਚ ਚਾਂਦਨੀ ਫੈਲਦੀ ਹੈ ਨਾ ਸਾਰੇ ਪਾਸੇ, ਸੋਹਣੀ ਰਾਤਰੀ ਬਣ ਜਾਂਦੀ ਹੈ, ਇਸੇ ਤਰ੍ਹਾਂ ਬਾਬਾ ਰਾਮ ਰਾਏ ਜੀ ਦਾ ਜਸ ਘਰ ਘਰ ਵਿੱਚ ਫੈਲ ਰਿਹਾ ਏ। ਕੀਰਤ ਮਨੋ ਮਲਾਲਨ ਪਾਤੀ, ਜਾਂ ਕੀਰਤੀ ਮਨੋ ਵੀ ਇਸ ਤਰ੍ਹਾਂ ਫੈਲੀ ਹੋਈ ਹੈ ਜਿਵੇਂ ਹੰਸ ਤਾਂ ਇੱਕ ਹੀ ਬੜਾ ਸੋਹਣਾ ਲੱਗਦਾ ਚਿੱਟਾ, ਜੇ ਉਹ ਬਹੁਤ ਹੀ ਕਤਾਰ ਬਣ ਕੇ ਜਦੋਂ ਉਡਾਰੀ ਮਾਰਨ ਤੇ ਜਿਵੇਂ ਫੱਬਦੇ ਨੇ ਨਾ, ਇਸੇ ਤਰ੍ਹਾਂ ਬਾਬਾ ਰਾਮ ਰਾਏ ਜੀ ਦਾ ਗੁਰੂ ਸਾਹਿਬ ਦੇ ਘਰ ਦਾ ਜਸ ਕੀਰਤ ਮਹਿਮਾ ਘਰ ਘਰ ਦੇ ਵਿੱਚ ਹੋ ਰਹੀ ਹੈ। ਪਰਸ ਪਰ ਸੀਤਲ ਛਾਤੀ, ਆਪਸ ਵਿੱਚ ਮਿਲ ਮਿਲ ਕੇ ਸ਼ੀਤਲ ਛਾਤੀ, ਦਿਲ ਕਰਕੇ, ਹਿਰਦੇ ਕਰਕੇ ਐਨ ਸ਼ਾਂਤ ਠੰਡੇ ਹੋ ਕੇ ਸੁਖੀ ਹੋ ਕਰਕੇ ਕਹਿੰਦੇ ਹਨ। ਉਨਕੇ ਤੱਕ ਦਿਨ ਬੀਤ ਗਏ ਹੈ, ਇਸ ਤਰ੍ਹਾਂ ਸਾਧ ਸੰਗਤ ਮਰੀ ਦੀ ਬਿਮਾਰੀ ਜਦ ਹਟ ਗਈ ਤਾਂ ਉਸ ਤੋਂ ਬਾਅਦ ਫਿਰ ਕੁਝ ਹੋਰ ਦਿਨ ਇਸੇ ਤਰ੍ਹਾਂ ਹੀ ਬਤੀਤ ਹੋ ਗਏ। ਰਾਮ ਰਾਏ ਤਿਮ ਜਾਤ ਭਏ ਹੈ, ਬਾਬਾ ਰਾਮ ਰਾਏ ਜੀ ਇਸੇ ਤਰ੍ਹਾਂ ਹੀ ਔਰੰਗਜ਼ੇਬ ਦੀ ਸਭਾ ਵਿੱਚ ਜਾਂਦੇ ਨੇ ਜਦੋਂ ਬਾਦਸ਼ਾਹ ਬੁਲਾਵੇ। ਸਭਾ ਵੇਖੇ ਸੋਭੇ ਇਸ ਭਾਂਤੀ, ਜਦੋਂ ਦਰਬਾਰ ਵਿੱਚ ਜਾ ਕੇ ਬਾਦਸ਼ਾਹ ਦੇ ਬੈਠਦੇ ਆ ਤੇ ਇਸ ਤਰ੍ਹਾਂ ਰਾਮ ਰਾਏ ਜੀ ਸ਼ੋਭਾ ਪਾਉਂਦੇ, ਸੋਹਣੇ ਲੱਗਦੇ, ਫੱਬਦੇ ਹਨ। ਉਡਗਨ ਮਹਿ ਪੂਰਨ ਸਸ ਰਾਤੀ, ਜਿਸ ਤਰ੍ਹਾਂ ਬਹੁਤੇ ਤਾਰੇ ਹੋਣ, ਜਿੰਨੇ ਵੀ ਤੁਰਕ ਨੇ ਉਹ ਸਾਰੇ ਉੱਥੇ ਸਭਾ 'ਚ ਬੈਠੇ ਤਾਰਿਆਂ ਦੀ ਨਿਆਈ ਨੇ, ਜਿਵੇਂ ਉਹਦੇ ਵਿੱਚ ਪੂਰਨਮਾਸ਼ੀ ਦਾ ਚੰਦਰਮਾ ਸੋਹਣਾ ਲੱਗਦਾ,
इस प्रकार बाबा राम राय जी फबदे हन। छड्यो खेर सह एक दिन में, एक दिन औरंगजेब शिकार खेडन वास्ते बाहर जंगल वल नू चलिया है। गुर सुत लीन साथ तिस सिन में, गुरु हरि साहिब जी दे पुत्र बाबा राम राय जी नू भी नाल ही लिया लिया, बेनती करके भी राम राय जी तुसी भी मेरे नाल ही चलो। अदक समाज नरण को नाही, जिवें अगे आम तौर ते बहुत मनुख बहुत शाही ठाठ दे नाल जांदा है, ऐर की कहिंदे भी कुछ की जवान खड़े है, कोई बहुता समाज नहीं खड़े आ, बहुता लाओ लश्कर लै के शिकार खेडन नहीं गया। छड़े तो रंगन मार्ग जाही, घोड़िया दे सवार होके मार्ग ते जा रहे हन। इस सिन नेकसे हरन अगारी, जिस वेले राम राय जी दे औरंगजेब कठे घोड़िया दे चढ़े होए जिथे रस्ते च जा रहे सी जंगल दे नेड़े दे पहुंचे ते की वेखदे आ भी बड़ी छेती दे नाल छाला मारदा इक हिरन अगों दी लंघ गया है। दोनों देखत चले पिछारी, ते राम राय जी ते औरंगजेब दोवे ही हिरन दा शिकार खेडण दे वास्ते उहदे पिछे लग गए। बड़े बैग ते तुरंग तवाए, बड़ी तेजी दे नाल बड़ी रफ्तार दे नाल घोड़िया नूं पिछे दड़ाउणा कीता। गए दूर मार्ग विसराए, गए दूर बहुत दूर चले गए, जिहड़ा रस्ता सी उह विसर गया, पाप जंगल दे विच राहे कुराहे दूर निकल गए। पासे हटे ना चहत अखीरा, ते शिकार करना ही चाहुंदे आ भी हुण जिथे भी जांदा है भी इहनूं छड्डणा नहीं है, शिकार खेड के आ जाणा है, इस करके पिछे हटना नहीं चाहुंदे। ते जिहड़ा सही रस्ता सी उह तों बहुत औखियां डंडियां पगडंडियां झाड़ां झूड़ां झल्लां दे विचों आउंदे आ अगे तों अगे लंघ के दोवें जाणे। हत्यों ना गयो भयो नह नीरा, ना ही ते कहिंदे वी ओह मिर्ग दा शिकार कीता गया ते ना ही ओहदे नेड़े होया गया इन्हां दे पासों। कितक कोस पर पहुंचे जाए, किन्ने ही कोह तीकर घोड़े दड़ाउंदे होए चले गए पिछे पिछे हिरन दे। मिलत है हत्यो मिर्ग को ताए, ते हिरन जेड़ा सी कहिंदे अखीर फिर उहदा नेड़ा करके औरंगजेब ते राम राय जी ने उहदा शिकार खेडना कीता। भाई एकाकी दोनों तहां, जदों शिकार खेडदेआं खेडदेआं हिरन दा उत्थों तीकर पहुंच गए ते जिहड़े कुझ क पहिलां दे बंदे बहुते नहीं नाल सिपाही जिहड़े आए सन ਉਹ ਵੀ ਕਦੇ ਰਾਹ ਰੂਹ ਭੁੱਲ ਕੇ ਸੱਜੇ ਖੱਬੇ ਹੋ ਗਏ, ਇਕੱਲੇ ਹੀ ਰਹਿ ਗਏ, ਇੱਕ ਰਾਮ ਰਾਏ ਜੀ ਹੈ ਤੇ ਦੂਸਰਾ ਔਰੰਗਜ਼ੇਬ ਬਾਦਸ਼ਾਹ, ਹੋਰ ਤੀਜਾ ਬੰਦਾ ਕੋਈ ਨਹੀਂ ਹੈ। ਸੰਗੀ ਏਕ ਨਾ ਪਹੁੰਚਿਓ ਜਹਾਂ, ਇੱਕ ਵੀ ਸੰਗੀ ਸਾਥੀ ਉੱਥੋਂ ਤੀਕਰ ਪਹੁੰਚ ਹੀ ਨਹੀਂ ਸਕਿਆ ਜਿੱਥੇ ਰਾਮ ਰਾਏ ਤੇ ਔਰੰਗਜ਼ੇਬ ਚਲੇ ਗਏ। ਹਟ ਗਮਨੇ ਜਬ ਪੁਰ ਕੀ ਔਰ, ਜਦੋਂ ਸ਼ਿਕਾਰ ਖੇਡ ਕੇ ਤੇ ਫਿਰ ਵਾਪਸ ਦਿੱਲੀ ਸ਼ਹਿਰ ਵੱਲ ਨੂੰ ਵਾਪਸ ਆਏ। ਛੱਡਿਓ ਦਿਵਸ ਆ ਤਪ ਭੀ ਜੋਰ, ਜਾਣ ਸਮੇਂ ਉਸ ਵੇਲੇ ਠੰਡਾ ਸੀ ਸਵੇਰ ਜੇ ਦਾ ਸ਼ਮਾਂ ਸਮਾਂ ਸੀ, ਜਦੋਂ ਵਾਪਸੀ ਤੇ ਆਏ ਤਾਂ ਬਹੁਤ ਤਪਸ਼ ਹੈ, ਬਹੁਤ ਸਾਰੀ ਧੁੱਪ ਚੜ ਗਈ ਹੈ, ਸੂਰਜ ਪੂਰਾ ਤੇਜ ਪ੍ਰਤਾਪ ਦੇ ਨਾਲ ਆਕਾਸ਼ ਵਿੱਚ ਪ੍ਰਗਟ ਹੋ ਆਇਆ ਏ। ਸਤਰੀ ਨਹੀਂ ਕਰਨ ਹਿਤ ਛਾਇਆ, ਹੁਣ ਔਰੰਗਜ਼ੇਬ ਬਾਦਸ਼ਾਹ ਏ ਤੇ ਹਰ ਸਮੇਂ ਸਹੂਲਤਾਂ ਦੇ ਨਾਲ ਲੈਸ ਰਹਿੰਦਾ ਏ, ਜਿੱਥੇ ਜਾਵੇ ਧੁੱਪ ਛਾਂ ਦੇ ਵਿੱਚ ਇਹਦੇ ਸੇਵਾਦਾਰ ਸਿਪਾਹੀ ਜਿਹੜੇ ਨੇ ਕੁਝ ਨਾ ਕੁਝ, ਜੇ ਧੁੱਪ ਹੈ ਮੀਂਹ ਆ ਤਾਂ ਛਤਰੀ ਲੈ ਕੇ ਆਉਂਦੇ ਨੇ, ਇਸ ਤਰ੍ਹਾਂ ਦੇ ਯਤਨ ਕਰਦੇ ਸੀ। ਹੁਣ ਕੋਈ ਵੀ ਬਰਾਬਰ ਦੇ ਪਹੁੰਚਿਆ ਹੀ ਨਹੀਂ, ਹੁਣ ਇਕੱਲਾ ਬਾਦਸ਼ਾਹ ਔਰੰਗਜ਼ੇਬ ਹੈ ਅਤੇ ਰਾਮ ਰਾਏ ਹੈ, ਅਤੇ ਜਦੋਂ ਫਿਰ ਬਹੁਤ ਸਾਰੀ ਧੁੱਪ ਲੱਗੀ ਤਾਂ ਛਤਰੀ ਨਹੀਂ ਕਰਨ ਹਿਤ ਛਾਇਆ, ਛਾਂ ਕਰਨ ਵਾਸਤੇ ਕੋਲ ਕੋਈ ਛਤਰੀ ਨਹੀਂ ਕੋਈ ਬਸਤਰ ਨਹੀਂ ਹੈ। ਤੁਰਤ ਸਾਹਿਬ ਕੋ ਮੁਖ ਕਮਲਾਇਆ, ਬਾਬਾ ਰਾਮ ਰਾਏ ਜੀ ਦੇ ਤਾਂ ਧੁੱਪ ਦੇ ਤੇਜ ਦਾ ਕੋਈ ਅਸਰ ਹੋਇਆ ਨਹੀਂ ਹੈ, ਪਰ ਔਰੰਗਜ਼ੇਬ ਬਾਦਸ਼ਾਹ ਜਿਹੜਾ ਸਹੂਲਤਾਂ 'ਚ ਰਹਿਣ ਵਾਲਾ, ਸ਼ਾਹੀ ਮਹਿਲਾਂ ਦੇ ਵਿੱਚ ਰਹਿਣ ਵਾਲਾ, ਹਰ ਸਮੇਂ ਛਾਇਆ 'ਚ ਰਹਿਣ ਵਾਲਾ, ਧੁੱਪ ਨਹੀਂ ਸਹਾਰੀ ਗਈ, ਧੁੱਪ ਸੂਰਜ ਦਾ ਤੇਜ ਇਹਦੇ ਕੋਲੋਂ ਸਹਾਰਿਆ ਨਹੀਂ ਗਿਆ, ਮੁੱਖ ਕਮਲਾ ਗਿਆ ਹੈ ਇਹਦਾ। ਨੌਕਰ ਨਰਨ ਨਿਕਟੇ ਕੋ, ਨਾ ਕੋਈ ਨੌਕਰ ਹੈ ਨਾ ਕੋਈ ਸਰਕਾਰੀ ਕਰਮਚਾਰੀ ਨੇੜੇ ਹੈ ਵੀ ਜਿਹਨੂੰ ਕਵੇ ਵੀ ਜਾ ਵੀ ਕੋਈ ਨਾ ਕੋਈ ਯਤਨ ਕਰ। ਮਾਨ ਕਰੇ ਆਤਾ ਪਹਤ ਜੋ, ਹਾਂ ਇਹੋ ਜਿਹਾ ਕੋਈ ਯਤਨ ਕਰਨ ਵਾਲਾ ਕੋਈ ਸੇਵਾਦਾਰ ਨਹੀਂ ਜਿਹੜਾ ਧੁੱਪ ਦੇ ਸੇਕ ਨੂੰ
ਧੁੱਪ ਦੀ ਤਪਸ਼ ਨੂੰ ਦੂਰ ਕਰਕੇ ਤੇ ਛਾਇਆ ਕਰ ਸਕੇ ਬਾਦਸ਼ਾਹ ਦੇ ਤਾਈ। ਕਨੇ ਕਾਮ ਤੇ ਬੋਲਿਆ ਸਾਹੂ, ਜਦੋਂ ਬਹੁਤੀ ਗਰਮੀ ਦੇ ਨਾਲ ਦੁਖੀ ਜਿਹਾ ਵਿਆਕੁਲ ਜਿਹਾ ਹੋ ਗਿਆ, ਬਾਦਸ਼ਾਹ ਕੋਲ ਚੱਲੀ ਨਾ ਗਈ, ਗਰਮੀ ਸੋਲ ਲਿਆ ਸਰੀਰ ਸੀ, ਤੇ ਰਾਮ ਰਾਏ ਜੀ ਨੂੰ ਉਸ ਵੇਲੇ ਕਹਿਣ ਲੱਗਾ, ਅਬ ਨਰ ਨਿਕਟ ਨਾਮ ਤੁਮ ਪਾਹੋ। ਇਹ ਰਾਮ ਰਾਏ ਜੀ ਵੇਖੋ, ਆਪਾਂ ਸ਼ਿਕਾਰ ਖੇਡਦੇ ਆਇਆ ਹੀ ਇਹੋ ਜਿਹੇ ਪਾਸੇ ਗਏ ਹੈ ਵੀ ਕੋਈ ਵੀ ਨਰ ਕੋਈ ਵੀ ਮਨੁੱਖ ਨੌਕਰ ਚਾਕਰ ਆਪਣੇ ਪਾਸ ਆਪਣੇ ਨੇੜੇ ਨਹੀਂ ਹੈ। ਆਤਮ ਚੰਡ ਪਰੇ ਤਪਤਾਈ, ਤੇ ਸੂਰਜ ਵੀ ਵੇਖੋ ਪੂਰਾ ਟਿੱਕੀ ਲੱਗ ਗਿਆ, ਉਹਦਾ ਪ੍ਰਕਾਸ਼ ਵੀ ਬਹੁਤ ਪੈ ਰਿਹਾ, ਧੁੱਪ ਵੀ ਚੰਗੀ ਚੁਭ ਰਹੀ ਹੈ ਤੇ ਤਪ ਰਹੀ ਹੈ, ਸਰੀਰ ਨੂੰ ਦੁਖੀ ਕਰ ਰਹੀ ਹੈ। ਆਪ ਇਸ ਕੇਰ ਉਪਾਈ, ਬੇਨਤੀ ਹੈ ਵੀ ਤੁਸੀਂ ਕੋਈ ਉਪਾਅ ਕਰੋ, ਮੈਂ ਹੁਣ ਹੋਰ ਤਾਂ ਕੋਈ ਹੀਲਾ ਵਸੀਲਾ ਵਰਤ ਨਹੀਂ ਸਕਦਾ, ਤੁਹਾਡੇ ਕੋਲ ਜਦੋਂ ਕੋਈ ਨਾ ਕੋਈ ਹੋਵੇਗਾ ਤੇ ਕਰੋ ਕਿਰਪਾ, ਮੇਰੇ ਕੋਲ ਤਾਂ ਇਹ ਗਰਮੀ ਦਾ ਤਪ ਸਤੇਜ ਸਹਾਰਿਆ ਨਹੀਂ ਜਾ ਰਿਹਾ। ਹਮ ਤੁਮ ਉਪਰ ਹੋਏ ਜਿਮ ਛਾਇਆ, ਇਹੋ ਜਿਹਾ ਕੋਈ ਬਚਨ ਕਰੋ, ਇਹੋ ਜਿਹੀ ਕੋਈ ਜੁਗਤ ਵਰਤਾਓ ਜਿਹਦੇ ਨਾਲ ਆਪਾਂ ਜਾਂਦਿਆਂ ਹੋਇਆਂ ਤੁਹਾਡੇ ਤੇ ਵੀ ਤੇ ਮੇਰੇ ਵੀ ਮੁੱਖ ਤੇ ਚਿਹਰੇ ਤੇ ਛਾਂ ਹੋ ਜਾਵੇ ਤੇ ਧੁੱਪ ਨਾ ਪਹੁੰਚ ਸਕੇ ਚਿਹਰੇ ਤੀਕਰ। ਸੁਖ ਸੋ ਚਲੇ ਨਾਹੇ ਤਾਂ ਕਮਲਾਇਆ, ਸੁਖ ਨਾਲ ਆਪਾਂ ਆਪਣੇ ਕਿਲੇ ਦੇ ਵਿੱਚ ਘਰ ਨੂੰ ਆਸਣ ਨੂੰ ਚਲੇ ਜਾਵਾਂਗੇ, ਜੇ ਇੱਦਾਂ ਹੀ ਧੁੱਪ ਦਾ ਸੇਕ ਪੈਂਦਾ ਰਿਹਾ ਕਮਲਾ ਜਾਵਾਂਗੇ, ਮੇਰੇ ਕੋਲ ਤੇ ਰਾਮ ਰਾਏ ਜੀ ਇਹ ਧੁੱਪ ਗਰਮੀ ਨਹੀਂ ਸਹਾਰ ਹੋਣੀ। ਸੁਣ ਸ੍ਰੀ ਰਾਮ ਰਾਏ ਤਤਕਾਲਾ, ਔਰੰਗਜ਼ੇਬ ਨੂੰ ਦੁਖੀ ਜਿਹਾ ਹੋਇਆ ਵੇਖ ਕੇ, ਇਹਦੀ ਬੇਨਤੀ ਸੁਣ ਕੇ ਬਾਬਾ ਰਾਮ ਰਾਏ ਜੀ ਨੇ ਉਸੇ ਵੇਲੇ ਕਹਿ ਤਾਂ ਪਇਓ ਇਹ ਕਾਮ ਕਰਾਲਾ, ਕਹਿਣ ਲੱਗੇ ਵੀ ਔਰੰਗਜ਼ੇਬ ਜੇ ਤੇਰੇ ਕੋਲ ਬਾਦਸ਼ਾਹ ਇਹ ਕਾਮ ਇਹ ਤਪਸ਼ ਗਰਮੀ ਨਹੀਂ ਨਾ ਸਹਾਰੀ ਜਾਂਦੀ, ਇਸ ਤੇ ਹੋਏ ਹਮ ਤੁਮ ਪਰਸ਼ਾਓ। ਫਿਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਤੇਰੇ ਤੇ ਸਾਡੇ ਉੱਤੇ ਛਾਂ ਹੋ ਜਾਵੇਗੀ, ਗਰਮੀ ਦਾ ਸੂਰਜ ਦੀਆਂ ਕਿਰਨਾਂ ਦਾ ਧੁੱਪ ਦਾ ਤੇਜ ਪ੍ਰਤਾਪ ਸਾਡੇ ਤਾਂ ਹੀ ਨਹੀਂ ਪਹੁੰਚ ਸਕੇਗਾ। ਮਿਲੇ ਬਲੋਕੇ ਮਹਾ ਪ੍ਰਭਾਉ, ਤੇ ਜਿਹੜਾ ਵੀ ਆਪਾਂ ਨੂੰ ਮਿਲੂਗਾ ਨਾਲੇ ਵੇਖੂਗਾ ਬੜਾ ਪ੍ਰਭਾਵਿਤ ਹੋਵੇਗਾ ਵੀ ਇਹ ਕਿਵੇਂ ਹੋ ਰਿਹਾ ਸਭ ਕੁਝ। ਤਬ ਛਾਇਆ ਦੋਨੋ ਪਰ ਭਈ, ਰਾਮ ਰਾਏ ਜੀ ਦੇ ਕਹਿਣ ਦੀ ਦੇਰ ਸੀ, ਜਿੱਥੇ ਘੋੜਿਆਂ ਦੇ ਚੜੇ ਹੋਏ ਦੋਵੇਂ ਜਾਣੇ ਆ ਰਹੇ ਨੇ ਤੇ ਉਸੇ ਵੇਲੇ ਇਹਨਾਂ ਦੇ ਉੱਤਰ ਉੱਪਰ ਛਾਂ ਹੋ ਗਈ, ਸੂਰਜ ਦੀ ਰੋਸ਼ਨੀ ਸੂਰਜ ਦੀਆਂ ਕਿਰਨਾਂ ਧੁੱਪ ਦਾ ਸੇਕ ਇਹਨਾਂ ਤੀਕਰ ਨਹੀਂ ਆ ਰਿਹਾ। ਤਪ ਤਾਂ ਕਾਮ ਕੀ ਸਭ ਮਿਟ ਗਈ, ਜਿਹੜੀ ਗਰਮੀ ਦੀ ਤਪਸ਼ ਸੀ ਉਹ ਸਾਰੀ ਇੱਕ ਛਿਣ ਦੇ ਵਿੱਚ ਮਿਟ ਗਈ ਹੈ ਤੇ ਛਾਂ ਹੋ ਗਈ ਚਿਹਰੇ ਦੇ ਉੱਪਰ। ਰੰਗ ਅਰੂਢ ਗਮ ਹੈ ਜਹਾਂ ਕੋ, ਘੋੜੇ ਦੇ ਸਵਾਰ ਹੋਏ ਜਿੱਥੇ ਜਿੱਥੇ ਵੀ ਰਾਮ ਰਾਏ ਜੀ ਦੇ ਔਰੰਗਜ਼ੇਬ ਬਾਦਸ਼ਾਹ ਜਾ ਰਿਹਾ ਏ, ਸਾਉ ਦੋਹਨ ਪਰ ਚਲੇ ਤਹਾਂ ਕੋ, ਇਸ ਤਰ੍ਹਾਂ ਛਾਂ ਹੋਈ ਹੈ ਸੂਰਜ ਦੇ ਅੱਗੇ, ਇਸ ਤਰ੍ਹਾਂ ਦਾ ਓਹਲਾ ਜਿਹਾ ਹੋਇਆ ਹੈ, ਬੱਦਲਾਂ ਦੀ ਛਾਂ ਹੋਈ ਹੈ ਵੀ ਜਿੱਥੇ ਜਿੱਥੇ ਜਾਂਦੇ ਨੇ ਉਹ ਛਾਇਆ ਨਾਲ ਨਾਲ ਹੀ ਇਹਨਾਂ ਦੇ ਜਾ ਰਹੀ ਏ। ਨਹੀਂ ਮੇਘ ਨਹਿ ਸਤਰੀ ਪਾਛ, ਨਹੀਂ ਮੇਘ ਨਾ ਤਾਂ ਕਹਿੰਦੇ ਵੀ ਜਦੋਂ ਮੀਂਹ ਪੈਣਾ ਹੋਵੇ ਤੇ ਚਾਰ ਸਵੇਰੇ ਬੱਦਲ ਛਾ ਜਾਣ ਤਾਂ ਵੀ ਥੋੜ੍ਹੀ ਛਾਂ ਹੁੰਦੀ ਹੈ, ਨਾ ਮੇਘ ਬੱਦਲ ਹੋਏ ਨੇ ਨਾ ਕਿਸੇ ਪਾਸੇ ਵੀ ਕੋਈ ਛਤਰੀ ਆਦਿ ਕੱਪੜਾ ਹੈ ਕੋਲ। ਫਿਰ ਵੀ ਸੁੱਖ ਦੇ ਦੇਣ ਵਾਲੀ ਛਾਇਆ ਬਾਬਾ ਰਾਮ ਰਾਏ ਜੀ ਦੇ ਕਹਿਣ ਦੇ ਨਾਲ ਦੋਵਾਂ ਦੇ ਸੀਸ ਦੇ ਉੱਤੇ ਹੋ ਆਈ। ਮਿਲੇ ਪੰਥ ਦਿਸ ਮਹਿ ਅਵਲੋ, ਰਾਹ ਜਾਂਦੇ ਆ ਜਿਹੜਾ ਕੋਈ ਆਉਂਦਾ ਜਾਂਦਾ ਰਾਹੀ ਮਿਲਦਾ ਤੇ ਵੇਖ ਕੇ ਹੈਰਾਨ ਹੁੰਦਾ ਵੀ ਵੇਖੋ ਸਾਰੇ ਪਾਸੇ ਤਾਂ ਇੰਨੀ ਧੁੱਪ ਲੱਗੀ ਹੈ ਪਰ ਇਹ ਕੀ ਹੈ ਰਾਮ ਰਾਏ ਦੇ ਔਰੰਗਜ਼ੇਬ ਦੇ ਉੱਪਰ ਛਾਂ ਹੋਈ ਹੈ। ਆਵੇ ਸਾਥ ਦੂਰ ਦੁਰ ਲੋਕ, ਪਿੱਛੇ ਲੋਕ ਲੋਕ ਇਹ ਵੇਖਣ ਲਈ ਦੂਰ ਦੂਰ ਤਾਂ ਹੀ ਆਉਂਦੇ ਨੇ ਵੀ ਇਹ ਭਲਾ ਕਿਤੇ ਓਦਾਂ ਭੁਲੇਖਾ ਹੀ ਹੈ ਜਾਂ ਵਾਕਿਆ ਹੀ ਛਾਇਆ ਇਹਨਾਂ ਦੇ ਨਾਲ ਇਸੇ ਤਰ੍ਹਾਂ ਹੀ ਚੱਲ ਰਹੀ ਏ। ਵੇਖੋ ਆਤ ਅਚਰਜ ਇਹ ਹੋਵਾ, ਦੂਰ ਦੂਰ ਤਾਂ ਹੀ ਵੇਖਦੇ ਫੇਰ ਕਹਿੰਦੇ ਆ ਵੇਖੋ ਵੀ ਆ ਬੜੀ ਅਚਰਜ ਹੈਰਾਨ ਕਰਨ ਵਾਲੀ ਗੱਲ ਹੋ ਰਹੀ ਹੈ ਦਿਨ ਦੀਵੇਂ। ਛਤਰੀ ਬਿਨਾ ਕਾਮ ਕਹ ਖੋਵਾ, ਕੋਈ ਛਤਰੀ ਨਹੀਂ ਹੈ ਫੇਰ ਵੀ ਜੋ ਗਰਮੀ ਹੈ ਜੋ ਤਪਸ਼ ਹੈ ਉਹ ਦੂਰ ਕਰਕੇ ਤੇ ਚਿਹਰੇ ਤੇ ਛਾਇਆ ਕੀਤੀ ਹੋਈ ਹੈ ਔਰੰਗਜ਼ੇਬ ਤੇ ਰਾਮ ਰਾਏ ਤੇ। ਔਰ ਮਹਿ ਪਰਵੇਸੇ ਦੋਨੋ ਭਲੇ, ਇਸ ਤਰ੍ਹਾਂ ਭਲੇ ਤਰੀਕੇ ਨਾਲ ਸਹੀਜੇ ਸਹੀਜੇ ਦਿੱਲੀ ਸ਼ਹਿਰ ਚ ਵਾਪਸ ਆਣ ਪ੍ਰਵੇਸ਼ ਹੋਏ। ਲੋਕ ਹਜ਼ਾਰਾਂ ਹੇਰਤ ਮਿਲੇ, ਹਜ਼ਾਰਾਂ ਹੀ ਲੋਕ ਸ਼ਹਿਰ ਦੇ ਵਿੱਚ ਵੇਖਣ ਵਾਸਤੇ ਮਿਲੇ ਨੇ, ਦੋਵੇਂ ਪਾਸੇ ਵਹਿੰਦੇ ਨੇ ਵੀ ਇਹ ਛਾਂ ਕਿਵੇਂ ਇਹਨਾਂ ਦੇ ਨਾਲ ਨਾਲ ਹੀ ਚੱਲ ਰਹੀ ਹੈ। ਬੰਦਨ ਕਰਹਿ ਨਿਵਾ ਵਹਿ ਸੀਸ, ਤੇ ਜਿਹੜਾ ਵੀ ਵੇਖਦਾ ਰਾਮ ਰਾਏ ਜੀ ਨੂੰ ਵੇਖ ਕੇ ਔਰੰਗਜ਼ੇਬ ਨੂੰ
राम राय जी नूं सत्कार नाल मत्था टेकदे ने भी करामाती ने बादशाह के डर दे सारे झुकी जा रहे हन गुरसत कुंवर दिल्ली ईस पुत्र बाबा राम राय जी नूं नमस्कार करदे ने बादशाह औरंगजेब नूं सलामा करदे झुक झुक सहज सुभाए दुर्ग प्रवेश इस तरह सहज सुभा चलदिया होया किले विच आण करके प्रवेश कीता हेर हेर बिसमाहे असेसे वेख वेख के विशेष तौर ते सारे ही अचरज हैरान हो गए ਜਦੋਂ ਸ਼ਾਹ ਹੋਈ ਵੇਖੀ ਵੀ ਛਤਰੀ ਤੋਂ ਬਗੈਰ ਹੀ ਸ਼ਾਹ ਰਾਮ ਰਾਏ ਤੇ ਔਰੰਗਜ਼ੇਬ ਜੀ ਦੇ ਉੱਪਰ ਹੈ ਅਚਰਜ ਹਰਖ ਹੋਏ ਕਰ ਸਾਹੂ ਅਚਰਜ ਹਰਖ ਹੋਏ ਕਰ ਸਾਹੂ ਔਰੰਗਜ਼ੇਬ ਬਾਦਸ਼ਾਹ ਵੀ ਬੜਾ ਖੁਸ਼ ਹੋਇਆ ਇਹ ਸਾਰੀ ਖੇਡ ਵੇਖ ਕਰਕੇ ਬੈਠਿਓ ਜਾਏ ਜਬ ਹੈ ਕਰ ਮਾਹੂ ਤੇ ਜਦੋਂ ਫਿਰ ਕਿਲੇ ਤੋਂ ਬਾਅਦ ਆਪਣੇ ਅੰਦਰ ਪ੍ਰਵੇਸ਼ ਕਰਕੇ ਦੁਰਗ ਦੇ ਵਿੱਚ ਘਰ ਦੇ ਵਿੱਚ ਔਰੰਗਜ਼ੇਬ ਬੈਠ ਗਿਆ ਛਾਇਆ ਸੋ ਬਲਾਏ ਤਬ ਗਈ ਉਹ ਜੋ ਛਾਇਆ ਉਹਦੇ ਸਿਰ ਦੇ ਉੱਤੇ ਨਾਲ ਨਾਲ ਹੀ ਚੱਲ ਰਹੀ ਸੀ ਉਸੇ ਵੇਲੇ ਬਲਾਗੀ ਨਾਸ ਹੋ ਗਈ ਉੱਡ ਗਈ ਗੁਰਸੁਤ ਉੱਪਰ ਤੈਸੇ ਉਹ ਪਈ ਪਰ ਬਾਬਾ ਰਾਮ ਰਾਏ ਜੀ ਦੇ ਸੀਸ ਦੇ ਉੱਪਰ ਉਦਾਂ ਹੀ ਹਾਲੇ ਛਾਇਆ ਟਿਕੀ ਹੋਈ ਹੈ ਜਬ ਆਪਣੇ ਡੇਰੇ ਮਹਿ ਆਇਓ ਜਦੋਂ ਇਹ ਕਿਲੇ ਤੋਂ ਚੱਲ ਕੇ ਤੇ ਆਪਣੇ ਡੇਰੇ ਮਜਨੂੰ ਟਿੱਲੇ ਪਹੁੰਚ ਗਏ ਸੁੰਦਰ ਸਦਨ ਵੇਖੇ ਪਰ ਵਸਾਇਓ ਸੋਹਣੇ ਬਣੇ ਹੋਏ ਮਕਾਨਾਂ ਦੇ ਵਿੱਚ ਰਾਮ ਰਾਏ ਜੀ ਨੇ ਪ੍ਰਵੇਸ਼ ਕੀਤਾ ਮਿੱਟੀ ਸਾਹੋ ਸਭ ਲੋਕਾਂ ਨੇ ਦੇਖੀ ਫਿਰ ਸਾਰਿਆਂ ਲੋਕਾਂ ਦੇ ਵਹਿੰਦਿਆਂ ਵਹਿੰਦਿਆਂ ਜਿਹੜੇ ਰਾਮ ਰਾਏ ਜੀ ਦੇ ਦਰਸ਼ਨ ਕਰਨ ਆਏ ਸੀ ਜਾਂ ਜਿਹੜੇ ਉੱਥੇ ਡੇਰੇ 'ਚ ਰਹਿਣ ਵਾਲੇ ਉਹਨਾਂ ਕੀ ਵੇਖਿਆ ਵੀ ਇੱਕਦਮ ਹੀ ਰਾਮ ਰਾਏ ਜੀ ਦੇ ਸੀਸ ਤੋਂ ਵੀ ਜਦੋਂ ਘਰ ਦੇ ਵਿੱਚ ਪ੍ਰਵੇਸ਼ ਕੀਤਾ ਸ਼ਾਮ ਮਿਟ ਗਈ ਉੱਡ ਗਈ ਹੈ ਅਤੇ ਅਚਰਜ ਚਿਤ ਬਿਸਮਾ ਬਸੇਖੀ ਸਾਰੇ ਲੋਕ ਬੜੇ ਅਚਰਜ ਹੈਰਾਨ ਹੋਏ ਵੀ ਨਵਾਂ ਹੀ ਕੌਤਕ ਕੋਈ ਨਾ ਕੋਈ ਵੇਖ ਰਹੇ ਹਾਂ ਇਸ ਪ੍ਰਕਾਰ ਅਜਮਤ ਦਿਖਰਾਈ ਇਸ ਤਰ੍ਹਾਂ ਅਜਮਤ ਕਰਾਮਾਤ ਰਾਮ ਰਾਏ ਜੀ ਨੇ ਵਿਖਾਈ ਵੀ ਧੁੱਪ ਦੇ ਵਿੱਚ ਵੀ ਛਾਂ ਕਰਕੇ ਵਿਖਾ ਦਿੱਤੀ ਕਵ ਸੰਤੋਖ ਸਿੰਘ ਕਹਿਤ ਬਣਾਈ ਭਾਈ ਸੰਤੋਖ ਸਿੰਘ ਜੀ ਕਹਿੰਦੇ ਵੀ ਇਹ ਮੈਂ ਸਾਖੀ ਇਹ ਪ੍ਰਸੰਗ ਗੁਰੂ ਘਰ ਦੀ ਮਹਿਮਾ ਰਾਮ ਰਾਏ ਜੀ ਦੀਆਂ ਵਡਿਆਈਆਂ ਦੀ ਕਹਿ ਕੇ ਬਣਾ ਕੇ ਆਪ ਜੀ ਨੂੰ ਸੁਣਾਈ ਹੈ ਜਿਹਦੇ ਨਾਲ ਗੁਰੂ ਘਰ ਦਾ ਪ੍ਰਤਾਪ ਫੈਲ ਰਿਹਾ ਹੈ ਸੋ ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਨੇ ਕੌਤਕ ਕੀਤੇ ਵੀ ਬਿਮਾਰੀ ਵੀ ਮੇੜ ਦਿੱਤੀ ਅਤੇ ਇਹ ਛਾਇਆ ਕਰਕੇ ਵਿਖਾ ਦਿੱਤੀ ਹੈ ਇਹ ਕਰਦਿਆਂ ਹੋਇਆਂ ਵਾਪਸ ਆਪੂ ਆਪਣੇ ਆਸਣਾਂ 'ਤੇ ਆਣ ਕੇ ਬਿਰਾਜਮਾਨ ਹੋ ਗਏ ਹਨ ਜਿਵੇਂ ਇਸ ਨੂੰ ਅੱਗੇ ਹੋਰ ਜਪਜੀ ਸਾਹਿਬ ਦੀ ਮਹਾਨਤਾ ਪ੍ਰਗਟ ਕਰਨ ਦੇ ਲਈ ਕੌਤਕ ਕਰਨਗੇ ਉਹ ਸਾਖੀ ਆਪਾਂ ਆਉਣ ਵਾਲੇ ਸਮੇਂ ਸਰਵਣ ਕਰਾਂਗੇ ਮਹਾਰਾਜ ਸਾਹਿਬ ਦੇ ਪਵਿੱਤਰ ਇਤਿਹਾਸ ਨੂੰ ਕਹਿੰਦਿਆਂ ਸੁਣਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ ਗੁਰੂ ਸਾਹਿਬ ਸੰਗਤ ਬਖਸ਼ਣ ਹਾਰੇ ਮਿਟੀ ਸਾਹੋ ਸਭ ਲੋਕਨ ਦੇਖੀ ਆਤ ਆਚਰਜ ਚਿਤ ਬਿਸਮ ਬਸੇਖੀ ਇਸ ਪ੍ਰਕਾਰ ਅਜਮਤ ਦਿਖਰਾਈ ਕਵ ਸੰਤੋਖ ਸਿੰਘ ਕਹਿਤ ਬਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ ਹੇ ਸਮਰਥ ਅਗਮ ਪੂਰਨ ਮੋਹੇ ਮਾਇਆ ਧਾਰ ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ ਆਏ ਪ੍ਰਭ ਸਰਣਾਗਤਿ ਕਿਰਪਾ ਨਿਧ ਦਿਆਲ ਏਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਪਛਾਨਿਤਾ ਪ੍ਰਤ ਹੋਤ ਸੁਨਹਿ ਸਿੰਘ ਸੁਜਾਨ ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ।